श्री नानक अंगद गुरु अमरदास पद बंद रामदास अर्जन गुरु बार श्री हर गोबिंद हरि राय हर कृष्ण गुरु तेग बहादुर दसवें गोबिंद सिंह गुरु नमो चरण जिसमें अमृत ज्ञान है माणक भगत श्री गुरु ग्रंथ साहिब उदद बंदों कर श्री पुर शब्द कमाए जिना जीते पंच तिन संतन को बंदना सिर चरणन पर एक अंकारा सतगुरु ते प्रसाद सच हो वाहे गुरु जी की फतेह विघ्न विनाशन एक अंकारा सतगुरु ते प्रसाद सच वाहे गुरु जी की फतेह विघ्न विनाशन सोए सतनाम वाहेगुरु साहेब जी कबित बोले तब नानक जी जाहो अब बाला तुम कंठ मरदाने के ते तोर डार बंदना आयस को पाए तात काल टिक जाए कर कंठ जो तंत सो किनो है निकंदना वाहे गुरु जी का खालसा वाहे गुरु जी की फतेह पतत पावन भगत वत्सल कृपा निदान जुगो जुग अटल प्रगट गुरां की देह प्रतख हर तन तन सतगुरु श्री गुरु ग्रंथ साहिब महाराज जी दे परम पवित्र सत संगत हजूरी दे अंदर नौवें गुरुदेव साहिब श्री गुरु तेग बहादुर साहिब महाराज जी दे महान पावन पवित्र भजन बंदगी तप अस्थान गुरुद्वारा श्री भोरा साहिब पातशाह नौवें विखे पिछले पैर दे समय दे सजे हुए दीवाना दे हाजरियां भर के दर्शन दीदारे करके लाहा प्राप्त कर रहे गुरु प्यारी खालसा साध संगत जी सतगुरु महाराज साहब की बख्शिश कृपालता हुई है जो आपां नूं महाराज दे चरण शरण प्राप्त हो रही है चल रहे गुरु नानक देव महाराज साहब जी दे पवित्र जीवन की जन्म साखी आपां सरवण कर रहे हैं जिदे विच आप जी ने पिछले दिनों दे सरवण किया जगत गुरु नानक देव महाराज जगत के आधार के वास्ते श्री ननकाणा साहब तो चले हैं इमनाबाद तो होंदे हुए आसाम कामरूप देश नूं जा रहे ने रस्ते जिवें महाराज साहब जी ने भाई मरदाना जी दे भुख लगन ते खखड़ियां दे नाल ही भुख दूर कीती भाई मरदाना जी ने लालच किया उही खखड़ियां रोग दा कारण बनियां अक्कां दियां अपने हत्थां नाल उही खखड़ी फेर कुआई जिदे नाल भाई मरदाना जी अरोग हो गए ये जनाया भी गुरु के हुक्म दे विच जहर भी अमृत है गुरु तो लांभे होके कीता होया काम अमृत भी जहर दे निहाई दुखदाई है गुरु अपने हथी जहर भी दे दे तां भी अमृत वर्गा लगता है एक कौतक वरताया सतगुरु साहब जी एक नगर के बाहर ठहरे भाई मरदाना जी महाराज नूं कहिंदे सतगुरु नगर बड़ा सोहना शहर अंदर चले जा सतगुरां ने रोकिया पर नहीं मन्ने भाई मरदाना जी गए तो चार माइयां जिहड़ियां
जादू टूने होर कला जानदियां सन। एक ने तागा जिहा मंत्र पढ़ के जो भाई मरदाना जी दे गल दे विच पाया, उस वेले भेडू का रूप हो गए, जां कह लो भी उन्हां नूं लगन लग पिया भी मैं भेडू बन गया। उन्हां दे दिमाग ते असर हो गया, शरीर बदल गया, कुछ भी हो सकता है। भाई मरदाना जी नूं किले नाल बंधता भिआं भिआं करी जांदे है, महाराज साहिब अंतर जामी जाण गए मरदाना जी फस गए ने। भाई बाले नूं कहिंदे चल चलीए, उन्हें पहला पुछिया महाराज किथे जाणा, सतगुरु साहिब जी कहण लगे मरदाना फस गया भेडू बनिया। उस वेले भाई बाला जी कहिंदे मैं आखिया महाराज इहनूं थोड़ा जिहा दुख सहार ही लैण दो, आखे ते तुहाडे लगदा नहीं। पर सतगुरु कहिंदे नहीं भाई, आपां नाल लै के आए हाँ ते सानूं नाल लए दी लज्जा है, ਉਹ ਸਾਡਾ ਹੀ ਹੈ। ਹਾਂ ਠੀਕ ਹੈ, ਭੁੱਲ ਜਾਂਦਾ, ਅਸਲ 'ਚ ਭੁਲਾਉਂਦੇ ਵੀ ਤਾਂ ਮਹਾਰਾਜ ਹੀ ਆ ਨਾ, ਮਹਾਰਾਜ ਹੀ ਮਾਰਗ ਪਾਉਂਦੇ ਆ ਅਤੇ ਭੁਲਾਉਂਦੇ ਵੀ ਸਤਿਗੁਰੂ। ਭੁਲਾਉਂਦੇ ਉਦੋਂ ਸੀ ਭਾਈ ਮਰਦਾਨੇ ਨੂੰ ਜਦੋਂ ਬਹਾਨਾ ਜਿਹਾ ਬਣਾ ਕੇ ਕਿਸੇ ਦਾ ਭਲਾ ਕਰਨਾ, ਹੁਣ ਸਾਰਾ ਨਗਰ ਹੀ ਤਾਰਨਾ ਸੀ, ਅਤੇ ਭਾਈ ਬਾਲਾ ਜੀ ਮਰਦਾਨਾ ਜੀ ਨੂੰ ਭੁਲਾ ਤਾ, ਬਦੋ ਬਦੀ ਚਲੇ ਗਏ, ਛਤਰਾ ਜਿਹਾ ਬਣੇ ਨੇ, ਭੇਡੂ ਬਣੇ ਬੈਠੇ ਹਨ, ਜਿਵੇਂ ਸਤਿਗੁਰੂ ਸਾਹਿਬ ਜੀ ਜਾ ਕੇ ਕਲਾ ਵਰਤਾਉਂਦੇ ਨਗਰ ਚਰਨੀ ਪੈਂਦਾ। ਇਹ ਪਵਿੱਤਰ ਕਥਾ ਆ ਰਹੀ ਹੈ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਪ੍ਰਕਾਸ਼ ਦਿਹਾੜਿਆਂ ਦੇ ਸਮੇਂ ਚੱਲ ਰਹੇ ਹੈ। ਅੱਜ ਸਭ ਥਾਵਾਂ 'ਤੇ ਨਗਰ ਕੀਰਤਨ ਸੱਜ ਰਹੇ ਹੈ, ਇੱਥੇ ਵੀ ਨਗਰ ਕੀਰਤਨ ਮਹਾਰਾਜ ਦੀ ਕਿਰਪਾ ਨਾਲ ਸਜਾਏ ਗਏ ਹੈ। ਸਤਿਗੁਰੂ ਨਾਨਕ ਦੇਵ ਮਹਾਰਾਜ ਨੂੰ ਹੀ ਯਾਦ ਕਰੀਏ, ਸਾਖੀ ਵੀ ਉਹਨਾਂ ਦੀ ਚੱਲ ਰਹੀ ਹੈ ਲੜੀਵਾਰ, ਅਤੇ ਪਾਤਸ਼ਾਹ ਦਾ ਹੀ ਅਵਤਾਰ ਦਿਹਾੜਾ 500 ਸਾਰੇ ਜਗਤ ਦੇ ਵਿੱਚ ਮਨਾਇਆ ਜਾ ਰਿਹਾ ਹੈ। ਐਸੇ ਜਗਤ ਦੇ ਮਾਲਕ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੂੰ ਕਰੀਏ ਚੇਤੇ, ਭਾਵਨਾ ਦੇ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਵਿਤਾ ਮੋਗੋ ਲੀਨ ਸੰਗ ਅਰਬਿੰਦ ਨੈਣ ਗਏ। ਧੰਨ ਧੰਨ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ। ਜਦੋਂ ਭਾਈ ਬਾਲਾ ਜੀ ਨੂੰ ਕਹਿੰਦੇ ਵੀ ਚੱਲ ਚੱਲੀਏ, ਅਤੇ ਗੁਰੂ ਅੰਗਦ ਸਾਹਿਬ ਨੂੰ ਕਥਾ ਸੁਣਾ ਰਹੇ ਨੇ ਭਾਈ ਬਾਲਾ ਜੀ, ਕਹਿੰਦੇ ਮਹਾਰਾਜ ਗੁਰੂ ਅੰਗਦ ਦੇਵ ਸਾਹਿਬ ਜੀ ਫਿਰ ਇੱਦਾਂ ਬਾਰ ਬਾਰ ਜਿੱਥੇ ਬੈਠੇ ਸੀ ਉੱਥੋਂ ਨਗਰ ਦੇ ਵਿੱਚ ਜਿੱਥੇ ਭਾਈ ਮਰਦਾਨਾ ਫਸਿਆ ਬੈਠਾ ਉਹਦੀ ਬੰਦ ਖਲਾਸੀ ਕਰਾਉਣ ਦੇ ਵਾਸਤੇ ਮੋਕੋ ਲੀਨ ਸੰਗ ਅਰਬਿੰਦ ਨੈਣ ਗਏ ਤਾਂ, ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਮੈਨੂੰ ਨਾਲ ਲੈ ਕੇ ਉੱਥੇ ਗਏ। ਜਿੱਥੇ ਜਿਸ ਘਰ ਦੇ ਭੇਡੂ ਦਾ ਰੂਪ ਬਣਿਆ ਭਾਈ ਮਰਦਾਨਾ ਜੀ ਕਿੱਲੀ ਦੇ ਨਾਲ ਵਜੇ ਹੋਏ ਤੇ ਬੈਠੇ ਹਨ। ਸਤਿਗੁਰੂ ਮਹਾਰਾਜ ਜਦੋਂ ਗਏ ਤੇ ਇਸ ਹਿਸਾਬ ਦੇ ਨਾਲ ਉਹ ਘਰ ਬਣਿਆ ਹੋਊਗਾ ਵੀ ਉਹ ਰਸਤੇ ਤੋਂ ਜਿੱਥੇ ਭਾਈ ਮਰਦਾਨਾ ਵੱਜਾ ਤੇ ਦੂਰ ਹੀ ਮਹਾਰਾਜ ਸਾਹਿਬ ਤੇ ਨਿਗਾਹ ਪੈ ਗਈ, ਕਿਉਂਕਿ ਚੇਤਨਾ ਰਹੀ ਵੀ ਮੈਂ ਮਰਦਾਨਾ ਹਾਂ ਤੇ ਮੇਰੇ ਮਾਲਕ ਗੁਰੂ ਨਾਨਕ ਦੇਵ ਸਾਹਿਬ ਨੇ। ਭਾਵੇਂ ਉਸ ਤੋਂ ਇਲਾਵਾ ਉਹ ਭੇਡੂ ਬਣ ਗਿਆ ਜਾਂ ਭੇਡੂ ਆਪਣੇ ਆਪ ਨੂੰ ਸਮਝਦਾ, ਕੋਈ ਵੀ ਕਲਾ ਵਰਤ ਸਕਦੇ ਹੈ, ਪਰ ਇੰਨੀ ਚੇਤਨਾ ਰਹੇ ਵੀ ਮੇਰੇ ਮਾਲਕ ਗੁਰੂ ਨਾਨਕ ਦੇਵ ਸਾਹਿਬ ਹਨ ਅਤੇ ਮੈਂ ਮਰਦਾਨਾ ਉਹਨਾਂ ਦਾ ਸੇਵਕ ਹਾਂ। ਜਦੋਂ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਦੂਰੋਂ ਆਉਂਦਿਆਂ ਵੇਖਿਆ ਤੇ ਵੇਖਦੇ ਅਨੁਸਾਰ ਭਾਈ ਮਰਦਾਨਾ ਜੀ ਬਹੁਤ ਹੀ ਖੁਸ਼ ਹੋਏ ਤੇ ਕਹਿੰਦੇ ਵੀ ਜਿਵੇਂ ਉਹ ਭੇਡੂ ਫੁੰਕਾਰਾ ਜਿਹਾ ਮਾਰਦਾ ਹੁੰਦਾ ਨਾ ਨਾਸਾਂ ਦੇ ਨਾਲ, ਤੇ ਭਾਈ ਮਰਦਾਨਾ ਜੀ ਵੀ ਉਹ ਖੁਸ਼ ਹੋਏ ਤੇ ਖੁਸ਼ੀ ਦਾ ਇਜ਼ਹਾਰ ਕਿੱਦਾਂ ਕੀਤਾ, ਕਹਿੰਦੇ ਵੀ ਜਿਵੇਂ ਭੇਡੂ ਫੁੰਕਾਰਾ ਮਾਰਦਾ ਫੁੰਕਾਰਾ ਜਿਹਾ ਮਾਰਿਆ ਆਪਣੇ ਪੈਰਾਂ ਦੇ ਨਾਲ ਖੁਰਾਂ ਦੇ ਨਾਲ ਮਿੱਟੀ ਦੇ ਖੜਕ ਧਰਤੀ ਦੇ ਖੜਕਾ ਜਿਹਾ ਕਰਦੇ ਤੇ ਧਰਤੀ ਪੁੱਟ ਕੇ ਵਿਖਾਉਂਦੇ ਆਪਣੀ ਵੱਲੋਂ ਵੀ ਮਹਾਰਾਜ ਮੈਂ ਇੱਥੇ ਵੱਜਾ ਜੇ। ਭਿਆ ਭਿਆ ਬਨੈ ਮੁਖ ਔਰ ਨਾ ਚਲੈ ਹੈ ਬਸ, ਭਿਆ ਭਿਆ ਜਿਵੇਂ ਭੇਡੂ ਦੀ ਆਵਾਜ਼ ਹੁੰਦੀ ਛਤਰੇ ਦੀ, ਭਾਈ ਮਰਦਾਨਾ ਉਹਦਾ ਉੱਚੀ ਉੱਚੀ ਬੋਲਦਾ ਮਹਾਰਾਜ ਦਾ ਧਿਆਨ ਆਪਣੇ ਵੱਲ ਖਿੱਚਣ ਵਾਸਤੇ।
हुण सतगुरु साहब दे अंदर दी जानदे सी ते आए पर भाई मरदाना जनाउणा चाहुंदा अपना आप ਮੁਖੋਂ ਭਿਆ ਭਿਆ ਕਰਦਾ ਏ ਤੇ ਹੋਰ ਨੀ ਕੋਈ ਵਸ ਚੱਲਦਾ ਦੇਖ ਦ੍ਰਿਗ ਬਿਗਦਤ ਬਦਨ ਕੁਸੇਸੀਆ ਕਮਲ ਵਰਗਾ ਮੁਖ ਹੈ ਜਿਸ ਗੁਰੂ ਨਾਨਕ ਦੇਵ ਮਹਾਰਾਜ ਦਾ ਜਦੋਂ ਸਤਿਗੁਰਾਂ ਦੇ ਚਿਹਰੇ ਦੇ ਦਰਸ਼ਨ ਭਾਈ ਮਰਦਾਨੇ ਨੇ ਕੀਤੇ ਤੇ ਕਹਿੰਦੇ ਵੀ ਖੁਸ਼ ਹੋ ਗਿਆ ਵੀ ਹੁਣ ਮੇਰੇ ਮਾਲਕ ਆ ਗਏ ਆ ਹੁਣ ਮੈਨੂੰ ਛੁਡਾ ਕੇ ਲੈ ਜਾਣਗੇ ਨਹੀਂ ਤੇ ਪਹਿਲਾਂ ਸੋਚਦਾ ਸੀ ਪਰਾਏ ਦੇਸ਼ ਆ ਗਏ ਕਿੱਥੇ ਆ ਕੇ ਫਸ ਗਏ ਹੁਣ ਇੱਥੋਂ ਮੈਨੂੰ ਕੌਣ ਬਚਾਊ ਮਹਾਰਾਜ ਨੂੰ ਵੇਖਦੇ ਅਨਸਾਰ ਖੁਸ਼ ਹੋ ਗਿਆ ਗਏ ਤਿਸ ਆਲੇ ਦਿਆਲ ਦਰ ਠੰਡੇ ਭਏ ਦਿਆਲੂ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਉਸੇ ਘਰ ਦੇ ਦਰਵਾਜ਼ੇ ਤੇ ਜਾ ਖੜੋਤੇ ਸਤਿਗੁਰੂ ਮਹਾਰਾਜ ਜਿਸ ਘਰ ਦੇ ਵਿਹੜੇ ਦੇ ਵਿੱਚ ਭਾਈ ਮਰਦਾਨਾ ਜੀ ਭੇਡੂ ਰੂਪ ਬਣਾ ਕੇ ਬੰਨੇ ਹੋਏ ਹਨ ਜਿਹੜੀਆਂ ਉਸ ਇਲਾਕੇ ਦੀਆਂ ਇਸਤਰੀਆਂ ਸਨ ਵਿਸ਼ੇ ਭੋਗਾਂ ਦੇ ਵਿੱਚ ਖਚਤ ਭੁੱਲੀਆਂ ਹੋਈਆਂ ਸੀ ਪਰਮੇਸ਼ਰ ਨੂੰ ਵੀ ਭੁੱਲੀਆਂ ਪਤੀ ਵਰਤਾ ਧਰਮ ਨੂੰ ਵੀ ਭੁੱਲੀਆਂ ਮਹਾਰਾਜ ਗਏ ਤਾਂ ਜਦੋਂ ਉਹਨਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੇ ਭਾਈ ਬਾਲਾ ਜੀ ਨੂੰ ਵੇਖਿਆ ਆਪਣੇ ਦਰਵਾਜ਼ੇ ਤੇ ਸਤਿਗੁਰਾਂ ਨੂੰ ਆਇਆ ਖੜੋਤਾ ਵੇਖ ਕੇ ਤੇ ਇਹ ਇਸਤਰੀਆਂ ਬਹੁਤ ਹੀ ਚਾਂਬਲੀਆਂ ਬੜੀਆਂ ਖੁਸ਼ ਹੋਈਆਂ ਵੀ ਇੱਕ ਅੱਗੇ ਸ਼ਿਕਾਰ ਦਾ ਆਇਆ ਤੇ ਦੋ ਹੋਰ ਪਰਦੇਸੀ ਆ ਗਏ ਇਹਨਾਂ ਨੂੰ ਵੀ ਅਸੀਂ ਬੰਨ ਕੇ ਆਪਣੇ ਘਰੇ ਰੱਖਾਂਗੀਆਂ ਚਾਰ ਜਾਣੀਆਂ ਬੈਠੀਆਂ ਸਨ ਇਸਤਰੀਆਂ ਜਦੋਂ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਭਾਈ ਬਾਲਾ ਜੀ ਨੂੰ ਵੇਖਿਆ ਤੇ ਦੋ ਉਹਨਾਂ ਦੇ ਵਿੱਚੋਂ ਬੜੀ ਛੇਤੀ ਕਰਦਿਆਂ ਦੌੜ ਕੇ ਆਈਆਂ ਵੀ ਇਹ ਸਾਡੇ ਸ਼ਿਕਾਰ ਹਨ ਮੰਤ ਲੀਏ ਹੱਥ ਮੰਤ ਮੁਖ ਤੇ ਉਚਾਰੀ ਹੱਥ ਦੇ ਵਿੱਚ ਧਾਗਾ ਫੜਿਆ ਹੋਇਆ ਤੇ ਮੁਖੋਂ ਮੰਤਰ ਪੜ੍ਹਦੀਆਂ ਹੁੰਦੀਆਂ ਨੇ ਵੀ ਇਸ ਧਾਗੇ ਦੇ ਮੰਤਰ ਦੇ ਨਾਲ ਹੀ ਮੈਂ ਅਸੀਂ ਇਹਨਾਂ ਨੂੰ ਆਪਣੇ ਵਸ ਕਰਨਾ ਹੈ ਲੋਚਨ ਨਚਾਏ ਹਾਵ ਭਾਵ ਦਿਖ ਰਾਏ ਕਾਰ ਅਜਿਹੇ ਕਹਿੰਦੇ ਵੀ ਉਹਨਾਂ ਦਾ ਵਕਾਰੀ ਇਸਤਰੀਆਂ ਦਾ ਸੁਭਾਵ ਸੀ ਆਪਣੀ ਵੱਲੋਂ ਵੀ ਅਸੀਂ ਇਹਨਾਂ ਮਨੁੱਖਾਂ ਨੂੰ ਆਪਣੇ ਆਪ ਭਾਵ ਖਾ ਕੇ ਤੇ ਇੱਧਰ ਧਿਆਨ ਲਾ ਕੇ ਫਿਰ ਕਾਬੂ ਕਰ ਲਾਂਗੀਆਂ ਇਸ ਕਰਕੇ ਲੋਚਨ ਨਚਾਏ ਅੱਖਾਂ ਜੀਆਂ ਦੇ ਨਾਲ ਟੇਢਾ ਜਿਹਾ ਤੱਕਿਆ ਹਾਵ ਭਾਵ ਜੇ ਵੀ ਵਿਖਾਏ ਵੀ ਜਿਹਦੇ ਨਾਲ ਇਹ ਸਾਡੇ ਹੁਸਨ ਨੂੰ ਵੇਖ ਕੇ ਭੁੱਲ ਜਾਣਗੇ ਮੁਖ ਮੁਸਕਾਏ ਔਰ ਹਰਖ ਸੋ ਧਾਰਹੀ ਆਪਦੇ ਮੁਖੋਂ ਬਹੁਤ ਮੁਸਕਰਾਉਂਦੀਆਂ ਨੇ ਦਿਲ ਵਿੱਚ ਵੀ ਬੜੀ ਖੁਸ਼ੀ ਹੈ ਵੀ ਇਹ ਅੱਜ ਸਾਡੇ ਕਾਬੂ ਆ ਗਏ ਦੋ ਸ਼ਿਕਾਰ ਹੋਰ ਇੱਕ ਪਹਿਲਾਂ ਆਇਆ ਪਰਦੇਸੀ ਮੇਰੇ ਘਰ ਤੰਤ ਜਪ ਡਾਰਨ ਲੱਗੀ ਹੈ ਇੱਕ ਭਾਈ ਬਾਲਾ ਜੀ ਕਹਿੰਦੇ ਗੁਰੂ ਅੰਗਦ ਸਾਹਿਬ ਜਿਹੜੀਆਂ ਉਹ ਦੋ ਇਸਤਰੀਆਂ ਭੱਜ ਕੇ ਆਈਆਂ ਤੇ ਉਹਨਾਂ ਦੇ ਵਿੱਚੋਂ ਇੱਕ ਤਾਗਾ ਜਿਹਾ ਲੈ ਕੇ ਨਾ ਮੰਤਰ ਪੜ੍ਹਦੀ ਹੋਈ ਤਾਗਾ ਲੈ ਕੇ ਤੇ ਮੇਰੇ ਗਲ ਦੇ ਵਿੱਚ ਪਾ ਕੇ ਜਦੋਂ ਮੈਨੂੰ ਕਾਬੂ ਕਰਨ ਲੱਗੀਆਂ ਕਹਿੰਦੇ ਤਤਕਾਲ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਬਸ ਤੱਕਿਆ ਹੀ ਹੈ ਨਿਗਾਹ ਭਰ ਕੇ ਤੇ ਜਿਹੜੀ ਇਸਤਰੀ ਮੇਰੇ ਗਲ ਦੇ ਵਿੱਚ ਤਾਗਾ ਪਾ ਕੇ ਉਸ ਧਾਗੇ ਦੇ ਨਾਲ ਤੰਤਰ ਦੇ ਨਾਲ ਜਿਹੜਾ ਤਾਗਾ ਧਾਗਾ ਪਾਇਆ ਜਾਵੇ ਗੰਢਾਂ ਗੁੰਢਾਂ ਦੀਆਂ ਦਿੰਦੇ ਆ ਉਹਨੂੰ ਤੰਤਰ ਕਹਿ ਦਿੰਦੇ ਆ ਜਿਹੜਾ ਮੂੰਹੋਂ ਨਾਲ ਪੜਿਆ ਜਾਵੇ ਉਹਨੂੰ ਮੰਤਰ ਕਹਿ ਦਿੰਦੇ ਨੇ ਜਿਹੜਾ ਕੋਈ ਕਾਗਜ਼ਾਂ 'ਤੇ ਲਿਖ ਕੇ ਦਿੱਤਾ ਜਾਵੇ ਉਹਨੂੰ ਯੰਤਰ ਕਹਿ ਦਿੰਦੇ ਆ ਅਤੇ ਭਾਈ ਬਾਲਾ ਜੀ ਕਹਿੰਦੇ ਵੀ ਧਾਗਾ ਮੇਰੇ ਗਲ ਵਿੱਚ ਪਾ ਕੇ ਮੰਤਰ ਪੜ੍ਹ ਕੇ ਜਦੋਂ ਉਹ ਮੈਨੂੰ ਆਪਣੇ ਵਸ ਕਰਨ ਲੱਗੀਆਂ ਤਾਂ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਉਸ ਵੇਲੇ ਐਸੀ ਮਿਹਰ ਦੀ ਨਿਗਾਹ ਦੇ ਨਾਲ ਤੱਕਿਆ ਸਵਈਆ ਭਈ ਭਈ ਤਤਕਾਲ ਮੀਡੀ ਉਲਟਾ ਕੁਨਾਰੀ ਕਹਿੰਦੇ ਵੀ ਉਹ ਖੋਟੀਆਂ ਨਾਰੀਆਂ ਭੈੜੇ ਆਚਰਨ ਵਾਲੀ ਜਿਹੜੀ ਇਸਤਰੀ ਸੀ ਉਹ ਜਿਹੜਾ ਜਾਦੂ ਜਿਹੜਾ ਟੂਣਾ ਜਿਹੜਾ ਮੰਤਰ ਮੇਰੇ 'ਤੇ ਚਲਾਉਣਾ ਚਾਹੁੰਦੀ ਸੀ ਮਹਾਰਾਜ ਦੀ ਨਿਗਾਹ ਦੇ ਨਾਲ ਉਲਟ ਕੇ ਉਹਦੇ 'ਤੇ ਚੱਲ ਗਿਆ ਅਤੇ ਭੇਡ ਬਣ ਗਏ ਦੂਸਰੀ ਦੌਰ ਗਈ ਸ਼੍ਰੀ ਗੁਰ ਅਤੇ ਜਿਹੜੀ ਦੂਸਰੀ ਇਸਤਰੀ ਸੀ
दौड़ के धन गुरु नानक देव महाराज साहब दे गल दे जो धागा पाउण वास्ते गए अपने काबू कर लवां सतगुरु महाराज दे अगे उहदा की जादू टूणा चलना सी उल्ट के उहदे ते पै गया ते उह इस्त्री कुकरी दा कुत्ती दे रूप दे विच शरीर दे विच हो गई पलट के जतन किया भेट बन गई ते जिन्हें गुरु नानक साहिब जी दे गल दे धागा पाउण दा जतन किया कुत्ती दा रूप बन गए और हुदी डर धार हृदय ते जिहड़ियां दो उत्थे होर बैठियां सी जदों उन्हां वेख्या भी साडे नाल दियां इन्हां दे इन्हां दा कोई जंतर चलिया नहीं ते उल्ट के यही कुकरी दे भेट बन गई है और डर के भज गईयां उस वेले कहिंदे भज के ते अपने घर दे अंदर वड़ गईयां भी किते सानू भी एदां भेडां ना बना देण वेख के संग बद्धियो फुर कै बहो ते इधर महाराज साहिब जी दा एक कौतक होया ਵੀ ਉਹ ਜਾਦੂਗਰਨੀਆਂ ਉਲਟ ਕੇ ਆਪ ਹੀ ਮਹਾਰਾਜ ਸਾਹਿਬ ਦੀ ਨਿਗਾਹ ਦੇ ਨਾਲ ਅਵਗਿਆ ਕਰਨ ਕਰਕੇ ਕੁਕਰੀ ਦੇ ਭੇਡ ਦੇ ਰੂਪ ਦੇ ਵਿੱਚ ਹੋ ਗਈਆਂ ਤੇ ਉਧਰ ਭਾਈ ਮਰਦਾਨਾ ਫੁੰਕਾਰੇ ਮਾਰ ਕੇ ਬਹੁਤੇ ਆਪਣਾ ਆਪ ਜਣਾਉਂਦਾ ਵੀ ਮਹਾਰਾਜ ਮੈਂ ਇੱਥੇ ਬੱਦਾ ਦੇ ਮੇਰੇ ਵੱਲ ਵੀ ਆਵੋ ਸ੍ਰੀ ਗੁਰੂ ਕੋ ਨਿਜ ਦੇਵਨ ਭੇਟੋ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੂੰ ਮੰਨੋ ਵੀ ਆਪਣਾ ਭੇਦ ਜਣਾ ਰਿਹਾ ਮਾਨੀ ਮਨ ਅਰਦਾਸਾਂ ਕਰਦਾ ਦੇ ਫੁੰਕਾਰੇ ਜੇ ਮਾਰ ਕੇ ਵੀ ਮਹਾਰਾਜ ਸੱਜੇ ਪਾਤਸ਼ਾਹ ਮੈਨੂੰ ਵੀ ਠੀਕ ਕਰੋ ਬੇਤ ਬੋਲੇ ਤਬ ਨਾਨਕ ਜੀ ਜਾਓ ਅਬ ਬਾਲਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਕਹਿਣ ਲੱਗੇ ਬੋਲੇ ਤਬ ਨਾਨਕ ਜੀ ਜਾਓ ਅਬ ਬਾਲਾ ਤੁਮ ਇਹ ਭਾਈ ਬਾਲਾ ਜੀ ਉਹ ਸਾਹਮਣੇ ਮਰਦਾਨਾ ਬੱਧਾ ਹੀ ਉਹ ਫੁੰਕਾਰੇ ਮਾਰਦਾ ਤੇ ਜਾ ਤੂੰ ਚਲਾ ਜਾ ਕੰਠ ਮਰਦਾਨੇ ਕਹਿੰਦੇ ਤੋਰ ਡਾਰ ਬੰਦਨਾ ਤੇ ਆਪਣੇ ਮੁਖੋਂ ਸਤਨਾਮ ਵਾਹਿਗੁਰੂ ਕਹਿ ਕੇ ਭਾਈ ਮਰਦਾਨੇ ਦੇ ਗਲ ਦੇ ਵਿੱਚੋਂ ਜਿਹੜੇ ਬੰਧਨ ਪਏ ਹਨ ਤੋੜ ਦੇ ਮਹਾਰਾਜ ਦੀ ਭਾਈ ਬਾਲਾ ਜੀ ਆਗਿਆ ਪਾ ਕੇ ਤੇ ਝਾਟੀ ਜਿੱਥੇ ਭੇਡੂ ਬਣਿਆ ਭਾਈ ਮਰਦਾਨਾ ਬੱਜਾ ਸੀ ਪਾਸ ਚਲੇ ਗਏ ਜਿਹੜਾ ਕਰਦੇ ਧਾਗਾ ਪਾਇਆ ਸੀ ਭਾਈ ਬਾਲਾ ਜੀ ਨੇ ਮੁਖੋਂ ਸਤਨਾਮ ਸ੍ਰੀ ਵਾਹਿਗੁਰੂ ਕਿਹਾ ਮਹਾਰਾਜ ਦੀ ਕਲਾ ਵਰਤੀ ਤੇ ਧਾਗਾ ਤੋੜਤਾ ਤੇ ਪਰੇ ਸਿੱਟਤਾ ਤੇ ਸਤਿਗੁਰੂ ਮਹਾਰਾਜ ਦੀ ਦਇਆ ਦੇ ਨਾਲ ਭਾਈ ਮਰਦਾਨਾ ਜੀ ਦੀ ਫੇਰ ਮਨੁੱਖਾ ਦੇ ਪਲਟ ਕੇ ਹੋ ਗਈ ਫੇਰ ਖੁਸ਼ ਹੋ ਗਿਆ ਵੀ ਮੈਂ ਮਰਦਾਨਾ ਬਣ ਗਿਆ ਬੜੀ ਛੇਤੀ ਦੌੜ ਕੇ ਭਾਈ ਮਰਦਾਨਾ ਜੀ ਆਏ ਜਿੱਥੇ ਗੁਰੂ ਨਾਨਕ ਦੇਵ ਸਾਹਿਬ ਜੀ ਖੜੋਤੇ ਤੇ ਸਤਿਗੁਰਾਂ ਨੂੰ ਵੰਦਨਾ ਕੀਤੀ ਮੱਥਾ ਟੇਕਿਆ ਕਹਿੰਦੇ ਮਹਾਰਾਜ ਜਿਹੜੀਆਂ ਵੱਡੀਆਂ ਵੱਡੀਆਂ ਬੁਲਾਵਾਂ ਜੇ ਉਹਨਾਂ ਚ ਲਈ ਫਿਰਦੇ ਹੋ ਮੈਂ ਮਰਦਾਨੇ ਨੂੰ ਬੜੀਆਂ ਤਗੜੀਆਂ ਬੁਲਾਵਾਂ ਇੱਥੇ ਤੇ ਮੈਨੂੰ ਤੇ ਭੇਡੂ ਬਣਾ ਲਿਆ ਇਹਨਾਂ ਨੇ ਤੇ ਮਹਾਰਾਜ ਮੇਰਾ ਮਰਦਾਨੇ ਦਾ ਸਿੱਧਾ ਜਿਹਾ ਸਰਲ ਜਿਹਾ ਸੁਭਾਅ ਹੈ ਮੈਨੂੰ ਛੰਦ ਬੰਦ ਜੇ ਇਹ ਛਲ ਫਰੇਬ ਦੇ ਆਉਂਦੇ ਨੇ ਤੇ ਮਹਾਰਾਜ ਤੁਹਾਨੂੰ ਪਤਾ ਹੀ ਹੈ ਮੇਰਾ ਸਰਲ ਜਿਹਾ ਭੋਲਾ ਜਿਹਾ ਸੁਭਾਅ ਹੈ ਤੇ ਮੈਂ ਵੱਲ ਛਲ ਨਹੀਂ ਜਾਣਦਾ ਤੇ ਔਰਤਾਂ ਨੇ ਵੱਲ ਛਲ ਕਰਕੇ ਮੈਨੂੰ ਫਸਾ ਲਿਆ ਨਾਨਕ ਬਖਾਨਾ ਸੁਣ ਕਾਨ ਮਰਦਾਨਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਭਾਈ ਮਰਦਾਨਿਆ ਕੰਨ ਦੇ ਕੇ ਸਾਡਾ ਬਚਨ ਸੁਣ ਨੈਣ ਬੈਨ ਮਮ ਮਨ ਤੁਮ ਕਰੀ ਮਨ ਭਾਈ ਕਹਿੰਦੇ ਇਹ ਕਸੂਰ ਤੇਰਾ ਹੀ ਹੈ ਤੈਨੂੰ ਕਿਹਾ ਸੀ ਨਾ ਜਾ ਨਾ ਜਾ ਵੀ ਇਹ ਨਗਰ ਬੜਾ ਮਾੜਾ ਹੈ ਤੇ ਉਦੋਂ ਕਹਿੰਦਾ ਸੀ ਮਹਾਰਾਜ ਮੈਨੂੰ ਡਰਾਉਂਦੇ ਹੋ ਵੀ ਮੈਂ ਨਗਰ ਦੇ ਵਿੱਚ ਨਾ ਜਾਵਾਂ
तू मन भौंदे कीती सी जिस करके आके दुखी होया ते दुख पाया। भरत परस्पर ऐसे ही बचन गुर। इदां जदों महाराज जे कह रहे सी भी गलती तेरी अमरदानिया तू मन आईया कीतियां साडा वचन नहीं कमाया ते वचन कर ही रहे सी आपस विच। काहे काल वेखे कंत अंग ना के आईया। जिहड़ियां दो स्त्रियां सन उसे समय महाराज दे वचन करदे आ उहनां दे घर वाले उहनां दे पति घर दे विच आ गए। भणत परस्पर ऐसे ही वचन गुर। महाराज साहिब जी इदां ही आपस विच जे वचन कर रहे सी भाई मरदाने नूं भी तेरी गलती है। काहे काल वेखे कंत अंग ना के आईया। ते उसे समय उह वचन बलास करदे आ जिहड़ियां स्त्रियां इक भेड़ बनी सी इक कुत्ती बनी सी उहनां दे पति घर वाले आ गए। दौर कर कोकरी ओ मिटी गई पत पास। हुण उहनां स्त्रियां ने पछाण लिया भी पति साडे आ गए है पर हुण पतियां नूं पता नहीं सी लगना जिस करके दोवे स्त्रियां अपने पतियां दे कोल दौड़ के गईयां। गुर जिस होए बार बार तां बताईया। ते कहिंदे भी बोल सकदियां नहीं है इशारा जिहा करदियां ने जिवें भेड़ कोई कर सकदी है जां जिवें कोई कुकरी कुत्ती कर सकदी है ते बार बार महाराज वल झाकदियां ते अपने घर वालियां नूं अपने पौंजियां दे नाल पंजियां दे नाल खुरदे नाल जणाउंदियां ने भी असीं तुहाडियां स्त्रियां हां। हुण बोलण दी ते शक्ति नहीं रही महाराज दी निरादरी करन करके इधर उधर दौड़दियां कदी महाराज वल जांदियां कदी अपने घर वालियां वल आउंदियां ने ये जणाउण नूं भी इहनां ने सानूं आ बणाता है ते बचाओ कह के। राम गला हिलाए पुर राय समझाइया। पूछ जी हिला के ते फुंकारा जिहा मार के समझाउण दा जतन कीता इहनां स्त्रियां ने अपने घर वालियां नूं। ਉਹਨਾਂ ਨੂੰ ਪਤਾ ਸੀ ਵੀ ਏਦਾਂ ਇਹ ਟਾਣਾ ਟੂਣਾ ਜਿਹਾ ਜਾਦੂ ਜੰਤਰ ਜਿਹਾ ਕਰਕੇ ਤੇ ਲੋਕਾਂ ਨੂੰ ਫਸਾਉਂਦੀਆਂ ਨੇ ਤੇ ਏਦਾਂ ਲੱਗਾ ਵੀ ਅੱਜ ਇਹ ਖੁਦ ਫਸ ਗਈਆਂ। ਉਹਨਾਂ ਨੂੰ ਸਮਝ ਆ ਗਏ ਆਪਣੀਆਂ ਇਸਤਰੀਆਂ ਨੂੰ ਵੇਖ ਕੇ ਵੀ ਇੱਕ ਭੇਡ ਬਣੀ ਹੈ ਇੱਕ ਕੁੱਕਰੀ ਕੁੱਤੀ ਦੇ ਸਰੀਰ ਵਿੱਚ ਹੈ। ਚਿੰਤਾ ਬਹੁਤ ਹੋਈ ਇਹਨਾਂ ਦੋਵਾਂ ਦੇ ਮਨ ਵਿੱਚ। ਜਾਣੇ ਕਲਾਵਾਨ ਇਹ ਸੰਤ ਕੋ ਆਈਆ। ਫਿਰ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਭਾਈ ਬਾਲਾ ਜੀ ਮਰਦਾਨਾ ਜੀ ਵੱਲ ਵੇਖਿਆ ਤੇ ਇਹਨਾਂ ਜਾਣਿਆ ਵੀ ਇਹ ਕੋਈ ਬਹੁਤ ਹੀ ਵੱਡੇ ਸੰਤ ਮਹਾਤਮਾ ਆਏ ਹਨ। ਕਾਮਨ ਹੈ ਕੀਨੋ ਇਹਨਾਂ ਭਇਓ ਪ੍ਰੀਤ ਸੋ। ਤੇ ਕਹਿੰਦੇ ਵੀ ਉਹਨਾਂ ਦੋਵਾਂ ਬੰਦਿਆਂ ਨੇ ਵਿਚਾਰ ਕੀਤੀ ਪਤਾ ਸੀ ਆਪਣੀਆਂ ਇਸਤਰੀਆਂ ਦੀਆਂ ਕਰਤੂਤਾਂ ਦਾ ਪਰ ਵਸ ਕੀਤੇ ਹੋਏ ਸੀ ਇਹ ਵੀ ਬੋਲਦੇ ਨਹੀਂ ਸੀ ਵਿਚਾਰੇ ਤੇ ਇਹਨਾਂ ਅੰਦਾਜ਼ਾ ਲਾ ਲਿਆ ਵੀ ਜ਼ਰੂਰ ਇਹ ਮਹਾਤਮਾ ਜਿਹੜੇ ਆਏ ਆ ਨਾ ਇਹਨਾਂ ਦੇ ਕੋਈ ਸਾਡੀਆਂ ਇਸਤਰੀਆਂ ਨੇ ਟੂਣਾ ਕੋਈ ਜੰਤਰ ਮੰਤਰ ਕੀਤਾ ਹੋਊਗਾ ਤੇ ਇਹਨਾਂ ਮਹਾਤਮਾ ਦੇ ਜੰਤਰ ਮੰਤਰ ਨਹੀਂ ਚੱਲਿਆ ਤੇ ਉਹੀ ਜਿਹੜਾ ਇਹਨਾਂ ਦਾ ਕੀਤਾ ਜੰਤਰ ਮੰਤਰ ਸੀ ਉਲਟ ਕੇ ਇਹਨਾਂ ਦੇ ਉੱਤੇ ਹੀ ਚੱਲ ਗਿਆ। ਇਹ ਕਾਰਨ ਹੈ ਵੀ ਆਹ ਇੱਕ ਭੇਡ ਬਣੀ ਹੈ ਤੇ ਇੱਕ ਕੁੱਤੀ ਬਣੀ ਤੇ ਹੁਣ ਦੁੱਖ ਪਾ ਰਹੀਆਂ ਹਨ। ਚਲੇ ਨਹਿ ਜਾਏ ਇਸ ਬਿੱਧ ਕੀ ਬਣਾਏ ਆਪ। ਇਹਨਾਂ ਦੋਵਾਂ ਮਨੁੱਖਾਂ ਨੇ ਬੰਦਿਆਂ ਸਲਾਹ ਕੀਤੀ ਵੀ ਆਹ ਮਹਾਤਮਾ ਆਏ ਹੈ ਸੰਤਾਂ ਦਾ ਕੀ ਹੁੰਦਾ ਹੈ ਵੀ ਇਹਨਾਂ ਕਿਹੜਾ ਇੱਕ ਥਾਂ ਠਹਿਰਨਾ ਵੀ ਏਦਾਂ ਨਾ ਹੋਵੇ ਵੀ ਆ ਸਾਡੀਆਂ ਇਸਤਰੀਆਂ ਦੇ ਰੂਪ ਦੋਵਾਂ ਦੇ ਵਟਾਏ ਗਏ ਆ ਤੇ ਇਹ ਕਦੇ ਇਸ ਨਗਰ ਤੋਂ ਕਦੇ ਹੋਰ ਪਾਸੇ ਨਾ ਚਲੇ ਜਾਣ। ਕਿਉਂਕਿ ਇਹਨਾਂ ਨੇ ਜਿਹੜੀ ਖਤਾ ਕੀਤੀ ਆ ਨਾ ਗੁਨਾਹ ਕੀਤਾ ਮਹਾਤਮਾ ਦੀ ਨਰਾਦਰੀ ਕੀਤੀ ਉਹ ਤਾਂ ਹੀ ਇਹਨਾਂ ਦਾ ਇਹ ਰੂਪ ਬਣਿਆ ਤੇ ਸਾਧੂਆਂ ਦੇ ਕੋਲੋਂ ਹੁਣੇ ਬਖਸ਼ਾ ਲਈਏ ਜੇ ਕਿ ਸੰਤ ਚਲੇ ਗਏ ਮਹਾਤਮਾ ਤੇ ਫਿਰ ਇਹ ਇਸੇ ਰੂਪ ਵਿੱਚ ਰਹਿਣਗੀਆਂ ਕੋਈ ਇਹਨਾਂ ਨੂੰ ਫਿਰ ਇਸਤਰੀ ਜਾਮੇ 'ਚ ਨਹੀਂ ਲਿਆ ਸਕੇਗਾ। ਦੌਰ ਦੋਨੋਂ ਮੇਰੇ ਹੀ ਚਰਨ ਗਹੇ ਆਨ ਕਰ। ਭਾਈ ਬਾਲਾ ਜੀ ਗੁਰੂ ਅੰਗਦ ਸਾਹਿਬ ਨੂੰ ਕਥਾ ਸੁਣਾ ਰਹੇ ਸੀ ਕਹਿੰਦੇ ਮਹਾਰਾਜ ਮੈਂ ਉਹਨਾਂ ਦੇ ਸਾਹਮਣੇ ਜੇ ਖਲੋਤਾ ਸੀ ਤੇ ਗੁਰੂ ਸਾਹਿਬ ਜੀ ਅੱਗੇ ਖਲੋਤੇ ਸਨ ਤੇ ਇਹ ਦੋਵੇਂ ਦੌੜ ਕੇ ਆਏ ਤੇ ਮੇਰੇ ਇਹਨਾਂ ਨੇ ਪੈਰ ਫੜ ਲਏ ਆ ਕੇ। ਭਾਏ ਮਨ ਦੀਨ ਕੀਨੀ ਬੇਨਤੀ ਵਡਾਈਆ। ਤੇ ਬਹੁਤ ਦੀਨ ਬਣੇ ਜੇ ਹੋ ਕੇ ਤੇ ਆ ਕਰਕੇ ਵਡਿਆਈਆਂ ਕਰਨ ਲੱਗ ਪਏ ਬੇਨਤੀਆਂ ਅਰਦਾਸਾਂ ਕਰਨ ਲੱਗ ਪਏ। ਬਾਣੀ ਮੈਂ ਬਖਾਨੀ ਜਾ ਹੁ ਤਾਹੀ ਪਾਸ ਬੰਦ ਪਾਨੀ। ਜਦੋਂ ਆ ਕੇ ਭਾਈ ਬਾਲਾ ਜੀ ਕਹਿੰਦੇ ਵੀ ਮੇਰੇ ਪੈਰਾਂ ਤੇ ਸਿਰ ਰੱਖ ਕੇ ਇਹਦੇ ਬੇਨਤੀਆਂ ਕੀਤੀਆਂ ਨਾ ਵੀ ਬਖਸ਼ ਲਓ ਸੰਤ ਜੀ
कि साड़ियाँ इस्त्रियाँ दी गलती गुना माफ करके उन्हें फिर पहले स्वरूप ले आ दो। ते भाई बाला जी कहते मैं उन्होंने आख्या भी मेरे हाथ वस की कोई गल नहीं है, और सामने गुरु नानक देव महाराज साहब जी खड़ोते ने, उन्होंने कोल जाओ हाथ जोड़ के। कोई बख्शनहार ने जिस गुरु नानक देव महाराज की इन्हें स्त्रियों ने नरादरी की बेअदबी करन करके जो इन्हों फल मिलया। भाई बाला जी दे कहन दी देर सी, उन्हां दोवां मनुखां ने जाके सतगुरु नानक देव महाराज साहिब जी दे चरण पकड़ लए। कह लगे हे महापुरखो संतो, जो तुसी इन्हां दी गलती करके इन्हां दे गुनाह करके नाराजगी कीती है ना, ते आप कृपा करो हुण अपना रोस निवारो, गुस्सा दूर कर दियो। क्योंकि ये जो साड़ियां इस्त्रियां ने ना, खुद कहिंदे कहिंदे भी ये बड़ियां कुचील हन, इन्हां दा जीवन कोई चंगा नहीं, ते पता नहीं इन्हां नूं भी संतां महापुरखां दे नाल भी जिहड़े रब दे प्यारे हुंदे उन्हां दा सुभाअ जिहड़ा कैसा हुंदा है, भी संतन सेती मशकरी कुल डोबन की रेत, भी रब दे प्यारियां नाल मशकरी करनी है, ते अपना आप ही कहिंदे भी खानदान खराब करन वालियां करदूतां ने। कहिंदे महाराज महापुरखो, ये साडियां इस्त्रियां नूं इन्हां दोहां नूं इन्नी सोझी नहीं सी। बोली मत सदा जिन काम भोग चाहे की, ये मत करके भुलियां होईयां ने, ते सदा विषय भोग दी चाहना लगी रहिंदी है। कर्म कमायो जस पायो फल जिन्हें तस, जिद्दां दा इन्हां महाराज तुहाडे नाल कर्म कमाया, जिवे तुहाडे अगे कोई जादू टूणा कीता ते उहदा फल ये पा लिया, इन्हां ने भी आ एक वेखो भेड़ बनी है ते एक कुत्ती बनी है। पर मनुख कहिंदे महाराज असीं सुणिया है भी जिहड़े महापुरख हुंदे ते पर उपकारी हुंदे आ, उहनां नूं किसे तरह की कोई इच्छा कोई खास नहीं हुंदी भी इह साडियां इस्त्रियां ने गुनाह कीता, ते तुसी ते महाराज उपकारी हो, तुसी ते बख्शनहार हो, पापियां नूं भी बख्श लैंदे हो। आए मंदी मत वालियां ते मूर्ख इस्त्रियां हन, जिन्हां ने उठ के ते महापुरखां दे कोई जादू टूणा करन दा जतन कीता, महाराज इन्हां नूं छां कछां दा पता ही नहीं है, उच्चे नीवें दा पता ही नहीं भी असीं महापुरखां दी संतां दी निरादरी कर रहे हां। असल विच महाराज पाप करदियां क्योंकि काम दे अधीन होईयां बहुत दुखी होंदियां ने, बेकारी बिरती इन्हां दा जीवन बड़ा गंदला हो चुका है। महाराज तुसी कृपा दी खाण हो, आप कृपा करो, एक दे इन्हां नूं महाराज सीधे राह पा दिओ सानूं इस्त्रियां दे समेत, ते दूजा कृपा करके इन्हां दा पहला वाला इस्त्री जामा बख्श दिओ। महाराज असीं तुहाडी शरण दा आसरा लिया है, हुण तुहाडे तों बिना होर कोई साडा आसरा नहीं। पातशाह मानवी दे पहला अरगा इस्त्री जामा इन्हां दा कर दिओ, भेड ते कुत्ती तों औरतां बना दिओ। महाराज जिहड़ा इन्हां ने अपराध कीता है ओह तुसीं बख्श लो, तुहानूं असीं अपना मालक समझ लिया भी तुसीं साडे मालक हो। धन गुरु नानक देव महाराज साहिब इन्हां दोवां मनुखां दी गलबात बेनती सुण के मुखों वचन करन लगे। गुरसिखी मंजूर करो मन माही, महाराज कहिंदे भाई बख्श दिंदे आ इन्हां नूं पहलां अर्गियां कर दिंदे आ, पर पहलां साडी सिख्या मनोगे, साडी सिख्या मनो, साडी सिखी कबूल करो, सिखी तों भाव ही है भी सिख्या, क्योंकि महाराज इन्हां दा जीवन सुधारना चाहुंदे आ ते होर लोकां दा भी भला करना चाहुंदे ने। पातशाह कहिंदे पहलां दे इह साडी सिखी मंजूर करो भी साडा क्या होया, वचन मन्नोगे भी ते कमाओगे भी। धर्मसार करो हर नाम ररो, इक तां पातशाह कहिंदे अपने नगर दे विच इक थां लभ के ते उत्थे धर्मशाला बनाओ, जिवें हुण आपां गुरुद्वारा कहिंदे
ਉਦੋਂ ਧਰਮਸ਼ਾਲਾ ਧਰਮ ਕਮਾਉਣ ਦੀ ਜਗ੍ਹਾ ਵੀ ਜਿੱਥੇ ਇਕੱਠੇ ਹੋ ਕੇ ਰੱਬ ਦੇ ਗੁਣ ਗਾਏ ਜਾਣ। ਮਹਾਰਾਜ ਕਹਿੰਦੇ ਵੀ ਧਰਮਸ਼ਾਲ ਕਰੋ, ਧਰਮਸ਼ਾਲਾ ਬਣਾ ਕੇ ਨਾ ਧਰਮ ਦਾ ਸਥਾਨ ਬਣਾ ਕੇ ਉੱਥੇ ਇਕੱਠੇ ਹੋਇਆ ਕਰੋ ਤੇ ਇਕੱਠੇ ਹੋ ਕੇ ਹਰੀ ਪਰਮੇਸ਼ਰ ਦਾ ਨਾਮ ਜਪਿਆ ਕਰੋ ਤੇ ਦਿਲ ਦੇ ਵਿੱਚ ਫਿਰ ਪਰਮੇਸ਼ਰ ਦਾ ਭਾਉ ਪ੍ਰੇਮ ਤੇ ਭੈ ਰੱਖੋ। ਤੇ ਆਹ ਜਿਹੜੀ ਕਿਰਤ ਹੈ ਨਾ ਵੀ ਆਏ ਗਏ ਪਰਦੇਸੀਆਂ ਨੂੰ ਜਾਂ ਹੋਰਾਂ ਨੂੰ ਤੰਗ ਕਰਦੇ ਹੋ ਜਾਦੂ ਟੂਣੇ ਕਰਕੇ ਤੇ ਆਪ ਵੀ ਮਾੜੇ ਕਰਮ ਕਰਦੇ ਹੋ, ਇਹ ਸਾਰੇ ਮਾੜੇ ਕਰਮ ਤਿਆਗ ਦੇਵੋ। ਸੰਤਨ ਸੇਵ ਹੋਏ ਮਹਾਰਾਜ ਸਾਹਿਬ ਜੀ ਕਹਿੰਦੇ ਵੀ ਏਦਾਂ ਥੋੜਾ ਕਰੀਦਾ, ਕੋਈ ਰੱਬ ਦਾ ਪਿਆਰਾ ਕੋਈ ਸਾਧੂ ਮਹਾਤਮਾ ਆਵੇ ਤੇ ਉਹਦੀ ਨਰਾਦਰੀ ਨਹੀਂ ਕਰੀਦੀ, ਸਗੋਂ ਜੇ ਕੋਈ ਆਵੇ ਤੇ ਸਾਧੂਆਂ ਸੰਤਾਂ ਸਿੱਖਾਂ ਦੀ ਸੇਵਾ ਕਰੋ, ਇਹਦੇ ਵਿੱਚ ਤੁਹਾਡਾ ਭਲਾ ਹੀ ਹੋਵੇਗਾ ਸੇਵਾ ਕਰਨ ਦੇ ਨਾਲ। ਇੱਕ ਤਾਂ ਭਲਾ ਹੋਊਗਾ ਵੀ ਇੱਥੇ ਵੀ ਸੁਖੀ ਰਹੋਗੇ ਤੇ ਅਖੀਰ ਨੂੰ ਜਮਾ ਦੀ ਫਾਹੀ ਵੀ ਗੱਲ ਦੇ ਵਿੱਚ ਨਹੀਂ ਪਵੇਗੀ। ਮਹਾਰਾਜ ਸਾਹਿਬ ਦੇ ਬਚਨ ਸੁਣ ਕੇ ਬਹੁਤ ਦੀਨ ਆਜਿਜ਼ ਨਿਮਾਣੇ ਜੇ ਹੋ ਕੇ ਤੇ ਹੱਥੋਂ ਹੱਥ ਜੋੜ ਕੇ ਮੁਖੋਂ ਕਹਿਣ ਲੱਗੇ, ਕਹਿੰਦੇ ਮਹਾਰਾਜ ਅਸੀਂ ਤੁਹਾਡੇ ਅਨੁਸਾਰੀ ਹਾਂ, ਹੁਣ ਤੁਹਾਡੀ ਆਗਿਆ ਤੋਂ ਬਿਨਾਂ ਨਹੀਂ, ਹੁਣ ਤੇ ਤੁਹਾਡੇ ਹਜ਼ੂਰ ਤੁਹਾਡੀ ਆਗਿਆ 'ਚ ਹੀ ਰਵਾਂਗੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਕਹਿਣ ਲੱਗੇ, ਭਾਈ ਸੁਣੋ, ਜਿਹੜੀਆਂ ਇਹ ਇਸਤਰੀਆਂ, ਇਸਤਰੀ ਹੋਵੇ ਪੁਰਖ ਹੋਵੇ, ਜਿਹੜਾ ਦੁਰਆਚਾਰ ਵਾਲਾ ਹੁੰਦਾ ਹੈ ਨਾ ਜੀਵ, ਜਿਹੜਾ ਵਿਭਚਾਰੀ ਹੈ, ਜਿਹਨਾਂ ਦੇ ਮਾੜੇ ਕਰਮ ਕਰਨ ਵਾਲੀ ਚਾਲ ਚੱਲਣ ਨੇ, ਮਨ ਵਿੱਚ ਜਾਣੋ ਵੀ ਉਹਦੇ ਦੁੱਖ ਦੇਣ ਦੇ ਯੋਗ ਹੀ ਆ, ਉਹਨਾਂ ਨੂੰ ਸਜ਼ਾ ਤੇ ਮਿਲਣੀ ਚਾਹੀਦੀ ਹੈ ਜਿਹੜੇ ਮੰਦੇ ਕਰਮ ਕਮਾਉਂਦੇ ਆ। ਜੇ ਇਹਨਾਂ ਦੋਵਾਂ ਬੀਬੀਆਂ ਨੇ, ਇਸਤਰੀਆਂ ਨੇ ਮੰਦ ਕਰਮ ਕਮਾਇਆ, ਪਰ ਫਿਰ ਵੀ ਤੁਸੀਂ ਮਹਾਰਾਜ ਕਹਿੰਦੇ ਵੀ ਬੜੇ ਅਧੀਨ ਜੇ ਹੋ ਕੇ ਬੇਨਤੀਆਂ ਕਰਦੇ ਹੋ ਬਖਸ਼ਾਉਣ ਵਾਸਤੇ, ਜੋ ਸਾਨੂੰ ਕਹਿ ਰਹੇ ਹੋ ਅਰਦਾਸਾਂ ਕਰਕੇ, ਜਾਣੋ ਵੀ ਤੁਹਾਡੇ ਸ਼ਰਨ ਆਇਆਂ ਦੀ ਜਾਣ ਕੇ ਵੀ ਤੁਸੀਂ ਸਾਡੀ ਸਿੱਖੀ ਕਮਾਓਗੇ, ਬਚਨ ਕਮਾਓਗੇ, ਜਿਸ ਕਰਕੇ ਇਹਨਾਂ ਨੂੰ ਅਸੀਂ ਬਖਸ਼ਦੇ ਹਾਂ, ਤੇ ਜਿਵੇਂ ਪਹਿਲਾਂ ਇਹਨਾਂ ਦੇ ਇਸਤਰੀਆਂ ਦੇ ਸਰੀਰ ਸੀ ਉਸੇ ਤਰ੍ਹਾਂ ਦੀਆਂ ਹੋ ਜਾਣਗੀਆਂ ਹੁਣੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਰਸਨਾ ਤੋਂ ਇਹ ਬਚਨ ਹੋਣ ਦੀ ਦੇਰੀ ਸੀ ਵੀ ਕੋਈ ਨਹੀਂ ਹੈ, ਇਹ ਭੇਡ ਦੇ ਕੁੱਕਰੀ ਬਣੀ ਇਸਤਰੀ ਜਿਹੜੀ ਹੈ ਇਹ ਦੋਵੇਂ ਪਹਿਲਾਂ ਦੀ ਤਰ੍ਹਾਂ ਹੋ ਜਾਣਗੀਆਂ। ਉਸੇ ਵੇਲੇ ਮਹਾਰਾਜ ਦੇ ਬਚਨ ਕਹਿਣ ਦੀ ਦੇਰ ਸੀ, ਉਹ ਦੋਵੇਂ ਇਸਤਰੀਆਂ ਆਪਣੇ ਪਹਿਲੇ ਸਰੀਰ ਵਿੱਚ ਆ ਗਈਆਂ। ਹਾਂਜੀ, ਜਦੋਂ ਇਹਨਾਂ ਦੇ ਸਰੂਪ ਬਦਲ ਗਏ ਨਾ, ਫਿਰ ਇਸਤਰੀ ਸਰੂਪ ਹੋ ਗਿਆ ਤੇ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਵੱਲ ਵੇਖ ਕੇ ਬਹੁਤ ਪਛਤਾਈਆਂ ਵੀ ਇਹ ਤਾਂ ਮਹਾਰਾਜ ਸਾਹਿਬ ਜੀ ਅਕਾਲ ਪੁਰਖ ਨੇ, ਇਹਦੇ ਮਹਾਤਮਾ ਉਪਮਾ ਤੋਂ ਰਹਿਤ ਸਰੂਪ ਵਾਲੇ ਨੇ, ਕਦ ਤੋਂ ਅਸੀਂ ਇਹਨਾਂ ਦੀ ਅਵੱਗਿਆ ਕੀਤੀ। ਰਾਤ ਹੋ ਗਈ ਇਹਨੇ ਨੂੰ ਤੇ ਕਿਰਪਾ ਦੇ ਘਰ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਉਹਨਾਂ ਦੇ ਘਰ ਦੇ ਵਿੱਚ ਹੀ ਰਾਤ ਦੇ ਸਮੇਂ ਰਹਿ ਗਏ, ਉਹਨਾਂ ਦੀ ਬੇਨਤੀ ਮੰਨ ਕੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਸੁੱਖ ਦੇ ਨਾਲ ਉੱਥੇ ਹੀ ਬਰਾਜਣਾ ਕੀਤਾ, ਜਿਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਭੈ ਨਹੀਂ, ਕਿਸੇ ਤਰ੍ਹਾਂ ਦਾ ਕੋਈ ਕਿਸੇ ਦਾ ਡਰ ਨਹੀਂ ਹੈ। ਇਸ ਤਰ੍ਹਾਂ ਮਹਾਰਾਜ ਸਾਹਿਬ ਜੀ ਉਸੇ ਸਥਾਨ ਤੇ ਬਿਰਾਜਮਾਨ ਹੋਏ, ਪੁਨਸਾਰ ਪਏ ਤੁਨ ਕੰਬ ਕਏ, ਅੰਮ੍ਰਿਤ ਵੇਲਾ ਹੋਇਆ, ਕੁੱਕੜ ਬੋਲੇ, ਸੰਖ ਵੱਜ ਪਏ, ਰਾਤ ਦਾ ਸਮਾਂ ਲੰਘ ਗਿਆ, ਅੰਮ੍ਰਿਤ ਵੇਲੇ ਸਵਾ ਪਹਿਰ ਦੇ ਤੜਕੇ ਗੁਰੂ ਨਾਨਕ ਦੇਵ ਮਹਾਰਾਜ ਸੁੱਖਾਂ ਦੇ ਸਮੁੰਦਰ ਜਾਗੇ ਹਨ। ਜਦੋਂ ਜਿਹੜੇ ਮਨੁੱਖ ਸਨ, ਮਿਲ ਮਾਨਵ ਜਾਨਵ ਭੇਵ ਹੈ ਕੋ, ਤਿੰਨ ਜਿਹੜੇ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦਾ ਭੇਦ ਜਾਣ ਗਏ ਨਾ, ਵੀ ਇੱਦਾਂ ਕੱਲ੍ਹ ਖੇਡ ਵਰਤੀ ਹੈ ਵੀ ਜਿਹੜੀਆਂ ਦੋ ਇਸਤਰੀਆਂ ਸੀ ਉਹ ਸਾਧੂ ਮਹਾਤਮਾ ਆਏ ਤੇ ਉਹਨਾਂ ਦੇ ਗਲ ਦੇ ਵਿੱਚ ਜੰਤਰ ਮੰਤਰ ਜਿਹਾ ਧਾਗਾ ਕਰ
ਜੰਤਰ ਮੰਤਰ ਪੜ੍ਹ ਕੇ ਪਾਉਣ ਲੱਗੀਆਂ ਤੇ ਇੱਕ ਕੁਕਰੀ ਬਣ ਗਈ ਤੇ ਇੱਕ ਭੇਡ ਬਣ ਗਈ। ਜਿਨ੍ਹਾਂ ਨੇ ਇਹ ਭੇਦ ਜਾਣ ਲਿਆ ਵੀ ਉਹ ਮਹਾਤਮਾ ਬੜੇ ਮਹਾਨ ਹਨ, ਉਹਨਾਂ ਨੇ ਕੀ ਕੀਤਾ ਵੀ ਬੜੇ ਪ੍ਰੇਮੀ ਪਿਆਰੇ ਹੋ ਕੇ ਤੇ ਮਹਾਰਾਜ ਸਾਹਿਬ ਲਈ ਭੇਟਾ ਲਿਆਏ। ਹੈਗੇ ਤਾਂ ਬਹੁਤੇ ਭਰੇ ਲੋਕ ਨਹੀਂ ਸੀ, ਪਰ ਕਲਾ ਵਰਤੀ ਨਾ, ਕਲਾ ਵਿਖਾਉਣੀ ਪੈਂਦੀ ਇਹੋ ਜਿਹੇ ਸਥਾਨਾਂ ਤੇ। ਤੇ ਜਦੋਂ ਮਹਾਰਾਜ ਸਾਹਿਬ ਜੀ ਦੀ ਕਲਾ ਵਰਤੇ, ਘਰੋਂ ਉੱਠੇ ਅੰਮ੍ਰਿਤ ਵੇਲੇ ਵੀ ਚਲੋ ਜਾ ਕੇ ਉਹਨਾਂ ਮਹਾਤਮਾ ਦੇ ਨਾਮ ਤੇ ਨਹੀਂ ਸੀ ਪਤਾ ਅਜੇ ਇਹਨਾਂ ਨੂੰ ਵੀ ਸੰਤਾਂ ਦੇ ਦਰਸ਼ਨ ਕਰੀਏ, ਜਿਨ੍ਹਾਂ ਦੇ ਅੱਗੇ ਕਿਸੇ ਵੀ ਇਸਤਰੀ ਦਾ ਜਾਦੂ ਟੂਣਾ ਨਹੀਂ ਚੱਲਿਆ। ਸਾਰੇ ਆਏ ਪਿੰਡਾਵਾਂ ਲੈ ਕੇ ਮਹਾਰਾਜ ਸਾਹਿਬ ਜੀ ਨੂੰ ਨਮਸਕਾਰਾਂ ਕੀਤੀਆਂ। ਸਤਿਗੁਰਾਂ ਨੇ ਇਹਨਾਂ ਨੂੰ ਅੰਮ੍ਰਿਤ ਛਕਾਇਆ, ਚਰਣਾ ਅੰਮ੍ਰਿਤ ਦੀ ਮਰਿਆਦਾ ਹੁੰਦੀ ਸੀ ਉਦੋਂ, ਸਾਰਿਆਂ ਨੂੰ ਮਹਾਰਾਜ ਨੇ ਚਰਣਾ ਅੰਮ੍ਰਿਤ ਛਕਾ ਕੇ ਨਿਹਾਲ ਕਰ ਦਿੱਤਾ। ਜਿਹੜੇ ਕਹਿੰਦੇ ਵੀ ਪਾਪ ਸੀ ਇਹਨਾਂ ਦੇ, ਮਹਾਰਾਜ ਦੇ ਸਿੱਖ ਬਣਨ ਕਰਕੇ ਨਾਸ਼ ਹੋ ਗਏ ਤੇ ਵੱਡੇ ਭਾਗਾਂ ਵਾਲੇ ਵਡਭਾਗੇ ਬਣ ਗਏ। ਜਿਹੜੇ ਨੀਚ ਕਰਮੀ ਸੀ, ਜਿਹੜੇ ਵਿਭਚਾਰੀ ਸਨ ਇਸ ਇਲਾਕੇ ਦੇ ਲੋਕ, ਕਹਿੰਦੇ ਸਤਿਗੁਰੂ ਸਾਹਿਬ ਦੀ ਦਇਆ ਦੇ ਨਾਲ ਇਹਨਾਂ ਦੇ ਵੀ ਭਾਗ ਵੱਡੇ ਬਣ ਗਏ। ਉਹ ਸਮੇਂ ਫਿਰ ਗੁਰੂ ਸਾਹਿਬ ਦੀ ਆਗਿਆ ਦੇ ਨਾਲ ਧਰਮਸ਼ਾਲਾ ਬਹੁਤ ਵੱਡੀ ਬਣਾਈ ਆਪਣੇ, ਵੀ ਜਿੰਨੀ ਕੁ ਆਬਾਦੀ ਹੈ ਵੀ ਜਿੰਨੇ ਕੁ ਲੋਕ ਇਕੱਠੇ ਹੋ ਸਕਣ, ਧਰਮਸ਼ਾਲਾ ਬਣਾਈ ਉਸ ਸਮੇਂ। ਦਿਆਲੂ ਪਰਮੇਸ਼ਰ ਜਾਂ ਦਿਆਲੂ ਗੁਰੂ ਨਾਨਕ ਦੇਵ ਮਹਾਰਾਜ ਦੀ ਕੀਰਤੀ ਦੇ ਵਿੱਚ ਰੰਗੇ ਗਏ। ਧੰਨ ਗੁਰੂ ਨਾਨਕ, ਤੂੰ ਹੀ ਨਿਰੰਕਾਰ ਦੀ ਗੂੰਜ ਇਹਨਾਂ ਦੇ ਮਨ ਵਿੱਚ ਆ, ਇਹਨਾਂ ਦੇ ਤਨ ਦੇ ਵਿੱਚ ਆ, ਉਹ ਧਰਮਸ਼ਾਲਾ ਦੇ ਵਿੱਚ ਆਉਣ ਲੱਗ ਪਏ। ਧੰਨ ਗੁਰੂ ਨਾਨਕ ਦੇਵ ਮਹਾਰਾਜ, ਜੋ ਸਮੂਹ ਪਾਪਾਂ ਨੂੰ ਸਾੜ ਕੇ ਸਵਾਹ ਕਰਨ ਵਾਲੇ ਨੇ, ਨਾਸ਼ ਕਰਨ ਵਾਲੇ ਨੇ, ਪੰਜ ਦਿਨ ਮਹਾਰਾਜ ਸਾਹਿਬ ਜੀ ਇਸ ਨਗਰ ਦੇ ਵਿੱਚ ਰਹੇ। ਜਦੋਂ ਪੰਜ ਦਿਨ ਹੋ ਗਏ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਵੀ ਹੁਣ ਅਸੀਂ ਅੱਗੇ ਜਾਣਾ ਚਾਹੁੰਦੇ ਹਾਂ, ਭਾਈ ਤੁਸੀਂ ਇੱਥੇ ਰਹੋ ਵਸੋ, ਸਾਧੂ ਚੱਲਦੇ ਭਲੇ, ਨਗਰੀ ਵਸਦੀ ਭਲੇ, ਹੁਣ ਸਾਨੂੰ ਜਾਣ ਦਿਓ ਇੱਥੋਂ। ਜਦੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ ਨਾ ਵੀ ਅਸੀਂ ਜਾ ਰਹੇ ਹਾਂ, ਤੇ ਦੋਵੇਂ ਹੱਥ ਜੋੜ ਕੇ ਬਹੁਤ ਹੀ ਕਹਿੰਦੇ ਨਿਮਰਤਾ ਦੇ ਨਾਲ ਉਹਨਾਂ ਪੁਰਖਾਂ ਨੇ ਬੇਨਤੀ ਕੀਤੀ, ਮਹਾਰਾਜ ਇਸ ਸਥਾਨ ਤੇ ਜੋ ਤੁਹਾਡੀ ਮਾਇਆ ਹੋਈ ਹੈ ਨਾ, ਕਿਰਪਾ ਹੋਈ ਹੈ ਸਾਡੇ ਉੱਤੇ, ਅਸੀਂ ਤੇ ਬਹੁਤ ਮਾੜਾ ਜੀਵਨ ਜੀ ਰਹੇ ਸਾਂ, ਪਾਤਸ਼ਾਹ ਸਾਨੂੰ ਮੰਦੀ ਮਤ ਵਾਲਿਆਂ ਨੂੰ ਮੁਕਤੀ ਦੇ ਰਾਹੇ ਪਾ ਦਿੱਤਾ, ਜਿਹੜਾ ਸੰਗਤ ਕਰਨ ਦੀ ਸਿੱਖਿਆ ਦਿੱਤੀ ਹੈ। ਪਾਤਸ਼ਾਹ ਤੁਸੀਂ ਸੁੱਖਾਂ ਦੇ ਦੇਣ ਹਾਰੇ, ਗੋਬਿੰਦ ਸਰੂਪ ਤੇ ਮੁਕਤੀ ਦੇ ਦੇਣ ਹਾਰੇ, ਬੜੇ ਸਖੀ ਦਾਤੇ ਹੋ। ਪਾਤਸ਼ਾਹ ਸਾਡੀ ਅਰਦਾਸ ਹੈ ਵੀ ਕਿਰਪਾ ਇੰਨੀ ਕੀਤੀ ਹੈ, ਕੁਝ ਦਿਨ ਹੋਰ ਇੱਥੇ ਰਹੋ ਮਹਾਰਾਜ ਸਾਡੇ ਪਾਸ, ਅਸੀਂ ਤੁਹਾਡੇ ਦਰਸ਼ਨ ਕਰੀਏ। ਮਹਾਰਾਜ ਤੁਸੀਂ ਸਾਡੇ ਵਾਸਤੇ ਸਭ ਤੋਂ ਸਿਰਮੌਰ ਹੋ, ਜਗਤ ਦੇ ਵਿੱਚ ਕਲਿਆਣਕਾਰੀ ਹੋ, ਮੁਕਤੀ ਕਰਨ ਵਾਲੇ ਹੋ ਜੀਵਾਂ ਦੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਕਹਿੰਦੇ ਭਾਈ ਅਸੀਂ ਸਰੀਰ ਕਰਕੇ ਤੇ ਇੱਥੋਂ ਜਾ ਰਹੇ ਹਾਂ, ਪਰ ਉਹ ਤੁਹਾਡੇ ਕੋਲ ਹੀ ਹੈ, ਤੁਸੀਂ ਨਿਤ ਹੀ ਅੰਮ੍ਰਿਤ ਵੇਲੇ ਵੀ ਤੇ ਸ਼ਾਮ ਨੂੰ ਵੀ ਧਰਮਸ਼ਾਲਾ ਦੇ ਵਿੱਚ ਆ ਕੇ ਜਪਿਆ ਕਰੋ, ਵਾਹਿਗੁਰੂ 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 ਵਾਹਿਗੁਰੂ
पातशाह कहते भी नेती वाहेगुरु का नाम मुखो जपया करो, गुरु मंत्र है तुहानू दिता एदा अभ्यास करो। अरदास तिहावल की करिए अते नेती कहते तिहावल कड़ा प्रसाद तीन मेल का पंचा पर तैयार करके अरदास करके होरां नू छका के फिर आप छकना। मन कामना पूर्ण होवेगी सतगुरु जी कहिंदे जे मर्यादा करोगे ना बाणी पढ़ोगे देख अरदास ते तुहाडे मन दियां वी कामना सब पूरियां हो जाणगियां। परमेश्वर दी कीर्ति करिया करो ते कीर्ति करन दी मर्यादा अपने दिल दे विच धारण कर लवो, हरी दे गुण गाया करो। सतसंगत सो मिल काल बिताव फिर समा अपना जेड़ा सतसंगत दे नाल वध तो वध मिल के बतीत करो, क्योंकि समा दे बंदे नहीं लगाउणा ही है किते ना किते, करे मंजे ते पिया बतीत करूगा जां किते हर वेले ते सारा साल काम करदा नहीं ना रहिंदा, किसे दिन कहिंदा है भी अज साह भी लै लईए, कहिंदे भी ज्यादे तो ज्यादा समा जेड़ा है ना सवेरे शाम दा खास करके ਉਹ ਸਤਸੰਗਤ ਨਾਲ ਮਿਲ ਕੇ ਬਤੀਤ ਕਰੋ। ਮਹਾਰਾਜ ਕਹਿੰਦੇ ਦਿਨੇ ਕਰੋ ਆਪਣੀ ਕਿਰਤ, ਨਹੀਂ ਤੇ ਬਹੁਤੇ ਲੋਕ ਕੀ ਕਰਦੇ ਹੈ ਚੌਂਕਾਂ ਚੁਰਾਹਿਆਂ ਦੇ ਵਿੱਚ ਜਾਂ ਬਾਜ਼ਾਰਾਂ ਦੇ ਵਿੱਚ ਸਿਨੇਮਿਆਂ ਦੇ ਵਿੱਚ ਕਿੰਨਾ ਕਿੰਨਾ ਸਮਾਂ ਲੰਘਾ ਲੈਂਦੇ ਹੈ, ਉੱਥੇ ਤਿੰਨ ਤਿੰਨ ਸੌ ਚਾਰ ਚਾਰ ਘੰਟੇ ਸਿਨੇਮਿਆਂ 'ਚ ਲੰਘਾ ਲੈਂਦੇ, ਜੇ ਸੰਗਤ ਦੇ ਵਿੱਚ ਦਸ ਮਿੰਟ ਬਹਿਣਾ ਔਖਾ ਹੋ ਜਾਂਦਾ, ਕਹਿੰਦੇ ਵੀ ਨਿਆਣਾ ਤਾਂ ਨਹੀਂ ਬਹਿੰਦਾ, ਉੱਥੇ ਜਾ ਕੇ ਨਿਆਣੇ ਸਾਰ ਹੀ ਲੈਂਦੇ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਭਾਏ ਜੇ ਭਲਾ ਚਾਹੁੰਦੇ ਹੋ ਨਾ ਤਾਂ ਸਾਰੇ ਹੀ ਇੱਥੇ, ਕਿਸੇ ਨੂੰ ਇਹ ਨਹੀਂ ਕਿਹਾ ਵੀ ਬਜ਼ੁਰਗਾਂ ਨੇ ਜਪਣਾ ਹੈ, ਨੌਜਵਾਨਾਂ ਜਪਣਾ ਹੈ, ਬੱਚਿਆਂ ਸਾਰਿਆਂ ਨੂੰ ਹੀ ਉਪਦੇਸ਼ ਹੈ ਵੀ ਵੱਧ ਤੋਂ ਵੱਧ ਸਮਾਂ ਸਤਸੰਗਤ ਦੇ ਨਾਲ ਮਿਲ ਕੇ ਬਤੀਤ ਕਰਿਆ ਕਰੋ। ਮੈਲ ਅਮੰਗਲ ਕੀ ਹਰੀਏ ਅਤੇ ਜਿਹੜੇ ਆ ਅਮੰਗਲ ਜੇ ਹੈ ਨਾ, ਜਿਹੜੇ ਹੋਰ ਕੋਈ ਦੁੱਖ ਦਲਿੱਦਰ ਜੇ ਹੈ, ਇਹਨਾਂ ਦੁੱਖਾਂ ਦਲਿੱਦਰਾਂ ਦੀ ਜਿਹੜੀ ਸਾਰੀ ਮੈਲ ਹੈ ਉਹ ਨਾਮ ਜਪ ਕੇ ਸੰਗਤ ਨਾਲ ਮਿਲ ਕੇ ਨਾਸ਼ ਕਰ ਲਈਏ। ਭਾਂਤ ਦਇਓ ਉਪਦੇਸ਼ ਤਿਨੈ ਇਸ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਉਹਨਾਂ ਲੋਕਾਂ ਨੂੰ ਉਪਦੇਸ਼ ਦਿੱਤਾ ਵੀ ਚੰਗੇ ਬਣੋ। ਆ ਕਹਿੰਦੇ ਵੀ ਆਪ ਵੀ ਤਰ ਜਾਓਗੇ ਤੇ ਸੰਸਾਰ ਤੋਂ ਹੋਰਾਂ ਨੂੰ ਵੀ ਨਾਲ ਤਾਰ ਲਵੋਗੇ, ਉਹਨ ਆਪ ਚੱਲੇ ਪਿੱਖ ਜਾਂ ਤਰੀਏ। ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਕਹਿੰਦੇ ਜਿਸ ਨੂੰ ਤੱਕ ਕੇ ਸੰਸਾਰ ਤੋਂ ਤਰ ਜਾਈਦਾ ਹੈ ਉਹ ਗੁਰੂ ਨਾਨਕ ਦੇਵ ਮਹਾਰਾਜ ਇਹ ਉਪਦੇਸ਼ ਦੇ ਕੇ ਤੇ ਚੱਲੇ ਹਨ। ਇੱਥੇ ਸਾਧ ਸੰਗਤ ਇਹ ਵੀ ਜ਼ਿਕਰ ਭਾਈ ਸਾਹਿਬ ਜੀ ਨੇ ਵੀਰ ਸਿੰਘ ਜੀ ਨੇ ਕੀਤਾ ਵੀ ਜਦੋਂ ਇਹ ਚੱਲੇ ਤੇ ਮਹਾਰਾਜ ਕਹਿੰਦੇ ਅਸੀਂ ਹੁਣ ਜਾਣਾ ਰਹਿ ਨਹੀਂ ਸਕਦੇ, ਕਹਿੰਦੇ ਫਿਰ ਕੋਈ ਮਹਾਰਾਜ ਨਿਸ਼ਾਨੀ ਦੇ ਦਿਓ ਜਿਹਦੇ ਦਰਸ਼ਨ ਕਰਕੇ ਅਤੇ ਆਪ ਜੀ ਦੇ ਦਰਸ਼ਨ ਹੋ ਜਾਇਆ ਕਰਨਗੇ ਵੀ ਸਤਿਗੁਰਾਂ ਨਿਸ਼ਾਨੀ ਬਖਸ਼ੀ। ਅਤੇ ਸਤਿਗੁਰੂ ਸਾਹਿਬ ਦੇ ਕੋਲ ਸ਼ਸਤਰ ਹੁੰਦੇ ਸਨ, ਸ਼ਸਤਰਧਾਰੀ ਸੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ, ਅਤੇ ਸਤਿਗੁਰਾਂ ਨੇ ਉਹਨਾਂ ਸ਼ਸਤਰਾਂ ਦੇ ਵਿੱਚੋਂ ਇੱਕ ਵਰਸ਼ਾ ਉਹਨਾਂ ਨੂੰ ਦਿੱਤਾ, ਉਹ ਜਿਹੜਾ ਵਰਸ਼ਾ ਹੈ ਹੁਣ ਵੀ ਦੱਸਦੇ ਹੈ ਵੀ ਇੱਥੇ ਢਾਕੇ ਬੰਗਾਲ ਤੋਂ 5 ਕੁ ਮੀਲ ਅੱਗੇ ਧਰਨਪੁਰ ਨਗਰ ਹੈ, ਉਸ ਧਰਨਪੁਰ ਨਗਰ ਦੇ ਜਿੱਥੇ ਧਰਮਸ਼ਾਲਾ ਬਹੁਤ ਵੱਡੀ ਬਣੀ ਉਹ ਗੁਰੂ ਨਾਨਕ ਸਾਹਿਬ ਦੀ ਯਾਦ 'ਚ ਗੁਰਦੁਆਰਾ ਬਣਿਆ, ਜਿਹੜੇ ਸਿੱਖ ਉੱਥੇ ਗਏ ਜਿਵੇਂ ਗਿਆਨੀ ਗਿਆਨ ਸਿੰਘ ਜੀ ਹੋਣਾ ਤਵਾਰੀ ਖਾਲਸਾ 'ਚ ਉਹਨਾਂ ਲਿਖਿਆ, ਉਹਨਾਂ ਨੇ ਜ਼ਿਕਰ ਕੀਤਾ ਜਦੋਂ ਇਹ ਲਿਖਤ ਕੀਤੇ ਵੀ ਸਤਿਗੁਰਾਂ ਦਾ ਸਥਾਨ ਬਣਿਆ ਹੈ ਅਤੇ ਉਹ ਵਰਸ਼ਾ ਮਹਾਰਾਜ ਦਾ ਉੱਥੇ ਸੁਭਾਏ ਮਾਣ ਹੈ ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਉਸ ਧਰਨਪੁਰ ਨਗਰ ਦੇ ਸਿੱਖਾਂ ਦੇ ਬੇਨਤੀ ਕਰਨ ਤੇ ਦਿੱਤਾ। ਦੋਪਰਾ ਅਸ ਪ੍ਰਕਾਰ ਕੀ ਸਮਰਥ ਦੇ ਇਦਾਂ ਸ਼ੁਭ ਸਿੱਖਿਆ ਦੇ ਕਰਕੇ ਅਨੰਤ ਦੇਸ਼ ਜਗ ਦੇਸ਼ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜਗਤ ਦੇ ਮਾਲਕ ਕਿਸੇ ਹੋਰ ਦੇਸ਼ ਨੂੰ ਚੱਲ ਪਏ ਆਪਣੇ ਪੂਰਨ ਕਾਮਨਾ ਕਾਮਨਾ ਵਾ ਗੁਰਸਿੱਖਾਂ ਦੀਆਂ ਪੂਰਨ ਕਰਨ ਵਾਸਤੇ ਸਿੱਖਾਂ ਦੀ ਕਲਿਆਣ ਕਰਨ ਦੇ ਲਈ ਜਾ ਰਹੇ ਹਨ। ਜਿਵੇਂ ਸ਼ਿਵ ਨਾਭ ਰਾਜਾ ਉਹ ਵੀ ਬੇਨਤੀਆਂ ਕਰ ਰਿਹਾ ਵੀ ਆਓ ਮਹਾਰਾਜ ਦਿਓ ਦਰਸ਼ਨ ਉਪਦੇਸ਼, ਉਹਦੀ ਪਾਵਨ ਕਾਮਨਾ ਪੂਰੀ ਕਰਨ ਨੂੰ ਗੁਰੂ ਨਾਨਕ ਸਾਹਿਬ ਜਾ ਰਹੇ ਨੇ। ਸ਼੍ਰੀ ਗੁਰੂ
पद नक कांत जी। धन गुरु नानक देव महाराज साहिब दे चरणा दी महिमा करदे पी जो गुरु महाराज दे चरण ने चरणा दे महाराज जी दे नौ हन उन्हां दी जिहड़ी क्रांति है ना जिहड़ी आभा है रुचिर चंद्रिका मान उहनूं मैं चंद्रमा दी चांदनी समझ के जिवें चंद्रमा दी चांदनी हुंदी है चकोर मन आपन जिवें चकोर नूं चंद दे नाल प्रीत है इसे तरह मैं अपने मन नूं महाराज साहिब दे चरणा दे चकोर बना के मुक्ति दे देण वाली गुरु नानक देव महाराज दी इह पवित्र कथा कहिंदा हां सुनो प्यारिओ। श्री बाला संधुर वाच भाई बाला जी इह खड़ोल साहिब गुरु अंगद देव महाराज जी दे दरबार दे सारी कथा सुना रहे हन। कहो भाई अब श्री नानक कीन पयाना अगें दे जदों धन गुरु नानक देव महाराज साहिब जी ने उत्सों चाला मारिया मैं पुन संग दुती मरदाना कहिंदे भी मैं वी ते भाई मरदाना जी भी भाई बाला जी कहिंदे भी मैं वी नाल ही महाराज दे गया दे दूसरा भाई मरदाना नाल गया तीन जाने सतगुरु साहिब भाई मरदाना जी दे भाई बाला जी ए कर कितक थान उपदेशा राह विच वी कई नगर आए उन्हां नूं वी उपदेश दे के भी नाम जपिया करो भाई किरत करो धर्म दे सवेरे शाम दा समा परमेश्वर दे लेखे पक्का ही लाओ किरत करदे आ वी रब रब करदे रहा करो एदां जिथे वी गए महाराज ने पवित्र उपदेश बख्शिया करो सतनाम जगदेशा सारिआं नूं इही कहिंदे रहे भाई जगत दा मालक जो परमेश्वर है ओहदा नाम ही सच्चा है उस दा सिमरन करो सदा राम नगर शुभ मग प्रगटावा राज विच कई ग्राम कई नगर कई शहर आए ਉੱਥੇ ਵੀ ਸੁਧ ਸ਼ੁਭ ਮਹਾਰਾਜ ਨੇ ਸਾਧ ਸੰਗਤ ਰੂਪੀ ਪ੍ਰੇਮਾ ਭਗਤੀ ਦਾ ਜਿਹੜਾ ਰਸਤਾ ਮਾਰਗ ਪ੍ਰਗਟ ਕੀਤਾ ਆਹ ਰਸਤੇ ਤੇ ਚੱਲਿਆ ਕਰੋ ਚਲਤ ਚਲਤ ਸਾਗਰ ਪੁਨ ਆਵਾ ਇਹਦਾ ਚਲਦਿਆਂ ਚਲਦਿਆਂ ਕਹਿੰਦੇ ਵੀ ਸਮੁੰਦਰ ਨੇੜੇ ਆ ਗਿਆ ਜਦੋਂ ਮਹਾਰਾਜ ਚੱਲੇ ਜਾਏ ਭਏ ਠੰਡੇ ਤੇ ਤੀਰਾ ਸਮੁੰਦਰ ਦੇ ਕਿਨਾਰੇ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਜਾ ਕੇ ਖਲੋ ਗਏ ਬੋਲੇ ਸ਼੍ਰੀ ਮੁਖ ਵਾਕ ਗੰਭੀਰਾ ਜਦੋਂ ਸਮੁੰਦਰ ਦੇ ਕਿਨਾਰੇ ਸਤਿਗੁਰੂ ਖਲੋਤੇ ਤੇ ਬੜੀ ਗੰਭੀਰਤਾ ਦੇ ਨਾਲ ਮਹਾਰਾਜ ਸਾਹਿਬ ਜੀ ਕਹਿਣ ਲੱਗੇ ਓ ਬਾਲਾ ਸਾਗਰ ਅਸਗਾਹਾ ਮਹਾਰਾਜ ਕਹਿੰਦੇ ਭਾਈ ਬਾਲਿਆ ਦੱਸ ਆ ਜਿਹੜਾ ਸਾਹਮਣੇ ਸਾਗਰ ਸਮੁੰਦਰ ਹੈ ਤੇ ਬਹੁਤ ਹੀ ਡੂੰਘਾ ਤੇ ਬੜਾ ਵਿਸ਼ਾਲ ਹੈ ਕਹੂੰ ਨਾ ਪਈਅਤ ਇਹ ਕੋ ਥਾਹਾ ਇਹਦਾ ਤੇ ਕੋਈ ਥਾਹ ਹੀ ਨਹੀਂ ਹੈ ਪਤਾ ਹੀ ਨਹੀਂ ਵੀ ਕਿੰਨਾ ਕੁ ਕਹਿੰਦੇ ਵੀ ਡੂੰਘਾ ਹੈ ਤੇ ਕਿੰਨਾ ਕੁ ਸਮੁੰਦਰ ਜਿਹੜਾ ਹੈ ਇਹਦਾ ਕਿਨਾਰਾ ਦੂਰ ਹੈ ਸਭ ਜਗਤ ਦੇ ਮਾਲਕ ਦੇ ਭਾਈ ਬਾਲੇ ਦੀ ਸਲਾਹ ਲੈਂਦੇ ਕਹਿੰਦੇ ਭਾਈ ਬਾਲਾ ਜੀ ਅਸੀਂ ਇਹ ਸਮੁੰਦਰ ਤੋਂ ਪਾਰ ਜਾਣਾ ਚਾਹੁੰਦੇ ਹਾਂ ਦੱਸੋ ਵੀ ਇਹ ਜਿਹੜਾ ਬਾਣੇ ਪਾਣੀ ਦਾ ਸਮੁੰਦਰ ਹੈ ਇਹਦੇ ਵਿੱਚ ਕਿੱਦਾਂ ਜਾਈਏ ਵੀ ਇਹਦਾ ਤੇ ਥਾਂ ਹੀ ਨਹੀਂ ਪਤਾ ਵੇਖੋ ਕਿੱਡੀਆਂ ਕਿੱਡੀਆਂ ਲਹਿਰਾਂ ਛੱਲਾ ਆ ਰਹੀਆਂ ਏ ਬੜਾ ਡੂੰਘਾ ਏ ਤੋ ਪਾਰ ਕਿਵੇਂ ਹੋਵਾਂਗੇ ਤੇ ਨਾਲ ਹੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਵੀ ਨੇੜੇ ਤੇੜੇ ਕੋਈ ਇੱਥੇ ਜਹਾਜ਼ ਵੀ ਨਹੀਂ ਹੈ ਵੀ ਜਿਹੜਾ ਆਪਾਂ ਜਹਾਜ਼ ਤੇ ਚੜ ਕੇ ਤੇ ਪਾਰ ਕਰ ਜਾਈਏ ਪਾਰ ਜਾਣ ਹੋਇਆ ਕਰਜਾ ਇਸ ਕਰਕੇ ਦੱਸੋ ਵੀ ਸਾਡਾ ਪਾਰ ਜਾਣ ਦਾ ਕਾਰਜ ਕਿਵੇਂ ਹੋਊਗਾ ਵੀ ਕੋਈ ਜਹਾਜ਼ ਹੋਵੇ ਕੋਈ ਬੇੜਾ ਹੋਵੇ ਤੇ ਉਹ ਬੇੜੇ ਤੇ ਜਹਾਜ਼ ਤੇ ਚੜ ਕੇ ਸਵਾਰ ਹੋ ਕੇ ਚਲੇ ਜਾਈਏ ਤੇ ਸਤਿਗੁਰੂ ਜੀ ਕਹਿੰਦੇ ਇੱਥੇ ਨਾ ਕੋਈ ਬੇੜਾ ਤੇ ਨਾ ਕੋਈ ਸਮੁੰਦਰੀ ਜਹਾਜ਼ ਹੈ ਕਿਵੇਂ ਆਪਣਾ ਪਾਰ ਹੋਣ ਦਾ ਕੰਮ ਹੋਵੇ ਸਿਆਣੋ ਕਾਸ਼ ਮਸਲਤ ਦੀਜੈ ਇਹ ਭਾਈ ਬਾਲਾ ਜੀ ਤੂੰ ਬੜਾ ਸਿਆਣਾ ਏ ਕੋਈ ਆਪਣੀ ਸਲਾਹ ਦੇਖ ਸਾਨੂੰ ਵੀ ਕੀ ਕਰੀਏ ਇਸ ਪ੍ਰਕਾਰ ਤੇ ਗਮਨ ਕਰੀਜੈ ਜਿਸ ਤਰ੍ਹਾਂ ਕਰਕੇ ਤੇ ਆਪਾਂ ਇਹ ਸਮੁੰਦਰ ਤੋਂ ਗਮਨ ਕਰੀਏ ਚਾਲਾ ਮਾਰ ਕੇ ਦੂਜੇ ਪਾਸੇ ਚਲੇ ਜਾਈਏ ਸੁਣੀਏ ਸ਼੍ਰੀ ਅੰਗਦ ਗਤ ਦਾਨੀ ਭਾਈ ਬਾਲਾ ਜੀ ਕਹਿੰਦੇ ਹੇ ਮੁਕਤੀ ਦਾਤੇ ਗੁਰੂ ਅੰਗਦ ਸਾਹਿਬ ਜੀ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਕਹਿੰਦੇ ਵੀ ਮੈਨੂੰ ਏਦਾਂ ਕਿਹਾ ਤੇ ਮਹਾਰਾਜ ਉਸ ਵੇਲੇ
ਮੈਂ ਬੋਲਿਓ ਅਸ ਬਾਣੀ ਮੈਂ ਮਹਾਰਾਜ ਸਾਹਿਬ ਜੀ ਨੂੰ ਏਦਾਂ ਬਾਣੀ ਬੋਲਿਆ ਏਦਾਂ ਬੇਨਤੀ ਕੀਤੀ ਜੋ ਬਾਹਨ ਲੈ ਔਰ ਡਬੰਤੇ ਇਹ ਜਗਤ ਦੇ ਮਾਲਕ ਗੁਰੂ ਨਾਨਕ ਦੇਵ ਮਹਾਰਾਜ ਜਿਹੜਾ ਪੱਥਰ ਹੈ ਇਹ ਆਪ ਦੇ ਪਾਣੀ ਦੇ ਵਿੱਚ ਡੁੱਬਦਾ ਹੀ ਹੈ ਪਰ ਜੇ ਕੋਈ ਪੱਥਰ ਨੂੰ ਘੁੱਟ ਕੇ ਫੜ ਲਵੇ ਤੇ ਉਹਨੂੰ ਵੀ ਨਾਲ ਹੀ ਲੈ ਕੇ ਡੁੱਬ ਜਾਂਦਾ ਪਾਣੀ ਦੇ ਵਿੱਚ ਮਰੇ ਬਚਨਨ ਦੇ ਸੋ ਤਰਨ ਤੇ ਜਦੋਂ ਮਹਾਰਾਜ ਤੁਹਾਡੇ ਬਚਨ ਹੋ ਜਾਣ ਤੁਹਾਡੀ ਕਿਰਪਾ ਹੋਵੇ ਤੇ ਤੁਹਾਡੀ ਕਿਰਪਾ ਦੇ ਨਾਲ ਡੁੱਬਦੇ ਹੋਏ ਪੱਥਰ ਵੀ ਪਾਣੀ ਚ ਤਰ ਜਾਂਦੇ ਹਨ ਸਾਗਰ ਪਰ ਤਾਰੇ ਮਹਾਰਾਜ ਬੜੇ ਵੱਡੇ ਵੱਡੇ ਭਾਰੇ ਪਹਾੜ ਉਹ ਵੀ ਤੁਸੀਂ ਸਮੁੰਦਰ ਤੇ ਤਾਰ ਸਕਦੇ ਹੋ ਤਾਰ ਦਿੱਤੇ ਹਨ ਪਹਾੜਾਂ ਨੂੰ ਤਾਰ ਦਿੱਤਾ ਸਮੁੰਦਰ ਦੇ ਉੱਤੇ ਤੇ ਆਮ ਮਨੁੱਖ ਜਿਹਾ ਇਹਨੂੰ ਜੇ ਤੁਸੀਂ ਸਮੁੰਦਰੋਂ ਸਰੀਰ ਨੂੰ ਤਾਰ ਕੇ ਪਾਰ ਕਰਨਾ ਹੋਵੇ ਤੇ ਤੁਹਾਡੇ ਵਾਸਤੇ ਮਹਾਰਾਜ ਕੇ ਬਹੁਤੀ ਵੱਡੀ ਖੇਡ ਨਹੀਂ ਹੈ ਨਾਮ ਲੈ ਜੋ ਤੁਮ ਦਿਨ ਰਹਿਣਾ ਜਿਹੜਾ ਮਹਾਰਾਜ ਜੀਵ ਤੁਹਾਡਾ ਦਿਨ ਰਾਤ ਨਾਮ ਜਪਦਾ ਹੈ ਨਾ ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ ਪਾਤਸ਼ਾਹ ਜੀ ਆਹ ਸਮੁੰਦਰ ਤੇ ਆਹ ਸਮੁੰਦਰ ਦਾ ਪਾਣੀ ਕੀ ਹੈ ਇਹਤੋਂ ਦੇ ਪਾਰ ਕਰਨ ਦੇ ਆਮ ਮਨੁੱਖਾਂ ਨੇ ਵੀ ਕਈ ਸਾਧਨ ਬਣਾਏ ਨੇ ਜਿਹੜਾ ਤੁਹਾਡਾ ਨਾਮ ਲਵੇ ਉਹਦੇ ਸੰਸਾਰ ਸਮੁੰਦਰ ਤੋਂ ਵੀ ਸੁੱਖ ਆਨੰਦ ਦੇ ਨਾਲ ਪਾਰ ਹੋ ਜਾਂਦਾ ਏ ਪਾਪ ਜੰਮਣ ਮਰਨ ਦੇ ਸਭ ਦੁੱਖਾਂ ਤੋਂ ਰਹਿਤ ਹੋ ਜਾਂਦਾ ਏ ਸਾਗਰ ਕਿਆ ਤਰਨ ਦੁਹੇਲਾ ਪਾਤਸ਼ਾਹ ਜੀ ਸੰਸਾਰ ਸਮੁੰਦਰ ਦੇ ਸਾਹਮਣੇ ਆ ਸਮੁੰਦਰ ਤਰਨਾ ਕਿੰਨਾ ਕੁ ਔਖਾ ਹੈ ਤੁਹਾਡੇ ਵਾਸਤੇ ਆਪ ਜੀ ਤਾਂ ਮਹਾਰਾਜ ਸੰਸਾਰ ਸਮੁੰਦਰ ਤੋਂ ਬਹੁਤਿਆਂ ਨੂੰ ਸੌਖੇ ਹੀ ਤਾਰ ਦਿੰਦੇ ਹੋ ਸੁਨ ਪ੍ਰਸੀਦ ਭੇ ਬਹੁਗਤ ਦਾਨੀ ਮੁਕਤੀ ਦੇ ਦੇਣ ਹਾਰ ਗੁਰੂ ਨਾਨਕ ਦੇਵ ਮਹਾਰਾਜ ਨੇ ਜਦੋਂ ਭਾਈ ਬਾਲੇ ਜੀ ਦੇ ਕੋਲੋਂ ਏਦਾਂ ਸੁਣਿਆ ਤੇ ਪਾਤਸ਼ਾਹ ਜੀ ਬਹੁਤ ਹੀ ਪ੍ਰਸੰਨ ਹੋਏ ਬਹੁਤ ਹੀ ਖੁਸ਼ ਹੋਏ ਪਰਮ ਮਨੋਹਰ ਬਾਣੀ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਮਨ ਨੂੰ ਹਰ ਲੈਣ ਵਾਲੀ ਬਾਣੀ ਬੋਲੇ ਕਹਿਣ ਲੱਗੇ ਭਾਈ ਮਰਦਾਨਾ ਜੀ ਭਾਈ ਬਾਲਾ ਜੀ ਚਲੋ ਸਮੁੰਦਰ ਪਾਰ ਕਰੀਏ ਤੇ ਸਾਰੇ ਰਲ ਕੇ ਪੜੋ ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਇਹ ਮੂਲ ਮੰਤਰ ਦਾ ਜਾਪ ਕਰੋ ਸਮੁੰਦਰੋਂ ਪਾਰ ਹੋ ਜਾਵੋਗੇ ਜਦੋਂ ਮਹਾਰਾਜ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਜਦੋਂ ਇਹ ਪਵਿੱਤਰ ਗੁਰਬਾਣੀ ਆਪਣੇ ਮੁਖੋਂ ਉਚਾਰੇ ਮਹਾਰਾਜ ਕਹਿੰਦੇ ਭਾਈ ਬਾਲਾ ਭਾਈ ਮਰਦਾਨਾ ਇਹ ਪੜ੍ਹਦੇ ਹੋਏ ਸਾਡੇ ਪਿੱਛੇ ਤੁਰੇ ਆਵੋ ਸਾਗਰ ਪਰ ਗੁਣ ਖਾਨੀ ਇਹ ਬਚਨ ਕਹਿਣ ਦੀ ਦੇਰ ਸੀ ਕਹਿ ਕੇ ਗੁਰੂ ਨਾਨਕ ਦੇਵ ਮਹਾਰਾਜ ਸਮੁੰਦਰ ਦੀ ਉੱਪਰਲੀ ਸਦਾ ਦੇ ਉੱਪਰ ਤੁਰਨ ਲੱਗ ਪਏ ਤੇ ਭਾਈ ਬਾਲਾ ਜੀ ਕਹਿੰਦੇ ਮੈਂ ਤੇ ਭਾਈ ਮਰਦਾਨਾ ਅਸੀਂ ਵੀ ਮੂਲ ਮੰਤਰ ਦਾ ਜਾਪ ਕਰਦੇ ਕਰਦੇ ਮਹਾਰਾਜ ਦੇ ਪਿੱਛੇ ਤੁਰੇ ਜਾ ਰਹੇ ਤੇ ਸਾਡੇ ਕਹਿੰਦੇ ਪੈਰਾਂ ਨੂੰ ਵੀ ਪਾਣੀ ਨੀ ਛੋਇਆ ਆਖੋ ਸਤਨਾਮ ਸ੍ਰੀ ਪਾਣੀ ਦੇ ਡੁੱਬਣਾ ਦੇ ਕਹਿੰਦੇ ਦੂਰ ਦੀ ਗੱਲ ਸਾਡੇ ਕਹਿੰਦੇ ਪੈਰਾਂ ਨੂੰ ਵੀ ਪਾਣੀ ਨਹੀਂ ਛੋਹਿਆ ਗੁਰਪਾਛੇ ਮੈਂ ਮਰਦਾਨਾ ਅੱਗੇ ਅੱਗੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜਾ ਰਹੇ ਉਹਨਾਂ ਤੋਂ ਪਿੱਛੋਂ ਭਾਈ ਬਾਲਾ ਜੀ ਕਹਿੰਦਾ ਵੀ ਮੈਂ ਤੇ ਉਹ ਤੋਂ ਪਿੱਛੋਂ ਭਾਈ ਮਰਦਾਨਾ ਜੀ ਚੱਲ ਰਹੇ ਸਨ ਅਸੀਂ ਉਸੇ ਤਰ੍ਹਾਂ ਹੀ ਪਾਣੀ ਦੀ ਸਤਾ ਦੇ ਉੱਤੇ ਤੁਰਦੇ ਗਏ ਜੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਅੱਗੇ ਅੱਗੇ ਜਾ ਰਹੇ ਸਨ ਕਿਸੇ ਦਾ ਵੀ ਕਹਿੰਦੇ ਵੀ ਜਿਹੜਾ ਪੈਰ ਹੈ ਮਹਾਰਾਜ ਦੇ ਚਰਨਾਂ ਸਮੇਤ ਪਾਣੀ ਦੇ ਨਾਲ ਵੀ ਭਿੱਜਾ ਨਹੀਂ ਪਾਣੀ ਦੇ ਵਿੱਚ ਤੇ ਠਾਂ ਡੁੱਬਣਾ ਕੀ ਦੂਰ ਦੀ ਗੱਲ
तारन करना संसार तो तारन वास्ते जहाज दी ने आई जो गुरु नानक देव महाराज साहब ने ऐसी कृपा की ते भाई बाला जी कहिंदे असी पानी दी सदा दे उत्ते तुरदे गए। एक अजकल अभ्यास भी है पानी दे उत्ते तुर लैंदे ने आम जिहड़े कोई अभ्यास करन ओह भी सतगुरु साहब वास्ते कोई बहुत ही वड्डी गल नहीं है। कई कहिंदे जहाज जो है गए सी महाराज जहाज ते चढ़ के जा सकदे सी ते इह जिक्र आ ही गया ना सतगुरु साहब जी कहिंदे भी जे जहाज है ही कोई नहीं ते आपां हुण जाणा किवें है। आम करके जिहड़े प्रचारक ने ना अजकल बने कई कहिंदे लै उदों ते जहाज चलदे सी महाराज नूं समुंदर ते तुरन दी की लोड़ सी इह आंदे ऐवें ही आ। ਉਹ ਸਤਿਗੁਰੂ ਸਾਹਿਬ ਦੇ ਖੁਦ ਕਹਿ ਰਹੇ ਆ ਇਤਿਹਾਸ ਵਿੱਚ ਵੀ ਜਹਾਜ਼ ਹੈ ਨਹੀਂ ਕੋਈ ਨੇੜੇ ਜੇ ਹੁੰਦਾ ਤੇ ਉੱਤੇ ਚੜ੍ਹ ਕੇ ਚਲੇ ਜਾਂਦੇ ਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਇਸ ਕਰਕੇ ਨਾਮ ਦੀ ਮਹਾਨਤਾ ਨੂੰ ਜਣਾਉਂਦੇ ਹੋਏ ਜਿਵੇਂ ਜਾ ਰਹੇ ਨੇ। ਜਨਮ ਸਾਖੀਆਂ ਦੇ ਵਿੱਚ ਇੱਦਾਂ ਵੀ ਲਿਖਿਆ ਹੁੰਦਾ ਵੀ ਮਹਾਰਾਜ ਕਹਿੰਦੇ ਸੀ ਵੀ ਵਾਹਿਗੁਰੂ ਕਰਦਾ ਆ। ਭਾਈ ਮਰਦਾਨਾ ਜੀ ਸਭ ਤੋਂ ਪਿੱਛੇ ਸੀ ਅਤੇ ਭਾਈ ਮਰਦਾਨੇ ਨੇ ਸੋਚਿਆ ਵੀ ਵੇਖੀਏ ਵੀ ਭਲਾ ਇਹ ਅਸੀਂ ਆਪਣੇ ਆਪ ਜਾ ਰਹੇ ਹਾਂ ਵੀ ਜਾਂ ਜਾ ਜਿਹੜਾ ਮਹਾਰਾਜ ਨੇ ਮੰਤਰ ਕਿਹਾ ਇਹਦਾ ਕਰਕੇ ਕੋਈ ਸ਼ਕਤੀ ਅਤੇ ਕਹਿੰਦੇ ਵੀ ਉਹ ਵਾਹਿਗੁਰੂ ਕਹਿਣਾ ਉਹਨਾਂ ਨੇ ਬੰਦ ਕਰਤਾ ਅਤੇ ਇੱਕਦਮ ਜਿਹੜੇ ਗੋਤੇ ਖਾਣ ਲੱਗ ਪਏ ਸਮੁੰਦਰ ਦੇ ਵਿੱਚ। ਅਜੇ ਦੋ ਤਿੰਨ ਹੀ ਗੋਤੇ ਆਏ ਸੀ ਭਾਈ ਮਰਦਾਨੇ ਦੇ ਮੁੱਖੋਂ ਨਿਕਲਿਆ ਵਾਹਿਗੁਰੂ ਵਾਹਿਗੁਰੂ ਅਤੇ ਝੱਟ ਹੀ ਪਾਣੀ ਦੇ ਉੱਤੇ ਆ ਗਏ। ਜਨਮ ਸਾਖੀਆਂ 'ਚ ਲਿਖਿਆ ਹੈ ਕਿਉਂਕਿ ਭਾਈ ਮਰਦਾਨਾ ਜੀ ਦਾ ਮਨ ਇੱਦਾਂ ਦਾ ਸੀ ਵੀ ਉਹ ਕੁਝ ਨਾ ਕੁਝ ਵਹਿੰਦੇ ਰਹਿੰਦੇ ਸੀ ਵੀ ਪਾਣੀ ਦੇ ਤੁਰੇ ਜਾ ਰਹੇ ਹੈ ਵੀ ਇਹ ਮੰਤਰ ਦੀ ਸ਼ਕਤੀ ਹੈ ਜਾਂ ਉੱਦਾਂ ਹੀ ਹੈ ਅਤੇ ਉਹ ਵੇਖਣ ਲੱਗੇ ਫਿਰ ਗੋਤੇ ਦੋ ਤਿੰਨ ਖਾਧੇ ਸੀ। ਇਹ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਰਨ ਕਾਰਨ ਸਮਰੱਥ ਹਨ। ਸਤਿਗੁਰੂ ਸਾਹਿਬ ਜੀ ਜੋ ਚਾਹੁਣ ਉਹੀ ਕਰ ਸਕਦੇ ਨੇ। ਉਹਨਾਂ ਸਤਿਗੁਰਾਂ ਦਾ ਪਵਿੱਤਰ ਇਤਿਹਾਸ ਕਹਿੰਦੇ ਵਿਚਾਰਦੇ ਹਾਂ ਹਰੇਕਾਂ ਭੁੱਲਾਂ ਗਲਤੀਆਂ ਹੋਈਆਂ ਸਤਿਗੁਰੂ ਦੇ ਸੰਗਤ ਬਖਸ਼ਿੰਦ ਬਖਸ਼ਣਹਾਰ ਹੈ ਬਖਸ਼ ਲੈਣਾ। ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਸਮੁੱਚਾ ਜਗਤ ਮਨਾ ਰਿਹਾ ਹੈ ਜਿਸ ਦੇ ਸੰਬੰਧ ਦੇ ਵਿੱਚ ਕੱਲ੍ਹ ਦੇ ਬੀਤੇ ਕੱਲ੍ਹ ਦੇ ਰੋਜ਼ ਤੋਂ ਅਖੰਡ ਪਾਠ ਸਾਹਿਬ ਪ੍ਰਾਰੰਭ ਨੇ ਇਸ ਗੁਰੂ ਘਰ ਦੇ ਵਿੱਚ ਵੀ ਅਤੇ ਅੱਜ ਮੱਧ ਵਾਲੇ ਦਿਨ ਨਗਰ ਕੀਰਤਨ ਸਜਾਏ ਗਏ ਹਨ। ਕੱਲ੍ਹ ਨੂੰ ਭੋਗ ਪੈਣੇ ਨੇ ਉਪਰੰਤ ਦੀਵਾਨ ਸੱਜਣਗੇ ਕਥਾ ਕੀਰਤਨ ਦੇ ਪ੍ਰਵਾਹ ਚੱਲਣਗੇ। ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਸਦਾ ਇਹ ਚੇਤਾ ਰੱਖਿਆ ਕਰੋ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕੱਲ ਰਾਖੀ ਮੇਰੇ। ਗੁਰੂ ਨਾਨਕ ਦੇਵ ਮਹਾਰਾਜ ਸਭ ਤੋਂ ਵੱਡੇ ਨੇ ਜਿਨ੍ਹਾਂ ਨੇ ਕਲਯੁੱਗ ਦੇ ਵਿੱਚ ਸਾਡੇ 'ਤੇ ਕਿਰਪਾ ਕਰਕੇ ਆਪਣੇ ਚਰਨਾਂ ਨਾਲ ਜੋੜ ਕੇ ਸਿੱਖੀ ਦੀ ਦਾਤ ਬਖਸ਼ੀ ਹੈ। ਗੁਰੂ ਦਾ ਪਰ ਉਪਕਾਰਨ ਭਲਾਈਏ। ਗੁਰੂ ਨਾਨਕ ਸਾਹਿਬ ਦੇ ਗੁਣ ਗਾ ਹੀ ਰਹੇ ਹੈ, ਕੱਲ੍ਹ ਨੂੰ ਵੀ ਮਹਾਰਾਜ ਦੇ ਵਿਸ਼ੇਸ਼ ਤੌਰ 'ਤੇ ਗੁਣ ਸਾਰੇ ਜਗਤ ਨੇ ਗਾਉਣੇ ਹੈ। ਜਿੰਨੇ ਗੁਣ ਗਾਏ ਜਾਣ ਉਨੇ ਥੋੜ੍ਹੇ ਹਨ। ਸਾਡੇ ਕਹਿਣ ਜਾਂ ਨਾ ਕਹਿਣ ਨਾਲ ਮਹਾਰਾਜ ਦਾ ਜਸ ਤਾਂ ਨਹੀਂ ਵਧਣਾ ਘਟਣਾ, ਪਰ ਸਾਡਾ ਭਲਾ ਹੋਜੂਗਾ ਜੇ ਆਖਾਂਗੇ ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰਾ ਨਿਰੰਕਾਰ ਕਰਤਾਰਾ। ਇਹਦੇ ਨਾਲ ਸਾਡਾ ਉਧਾਰ ਹੋ ਜਾਣਾ ਹੈ, ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ। ਸਤਿਗੁਰੂ ਮਹਾਰਾਜ ਸਾਹਿਬ ਜੀ ਸਾਨੂੰ ਸਾਰਿਆਂ ਨੂੰ ਸਮਤ ਬਖਸ਼ਣ। ਕਿਉਂ ਕਹੂੰ ਨਾ ਜਲ ਸੋ ਚਰਨਾ ਕਰੁਣਾ ਕੀਨੀ ਤਾਰਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ ਪ੍ਰਾਣ ਨਾਥ ਅਨਾਥ ਸਖੀ ਦੀਨ ਦਰਦ ਨਿਵਾਰ। ਹੇ ਸਮਰਥ ਅਗਮ ਪੂਰਨ ਹੇ ਮਯਾ ਅੰਧ ਕੋਪ ਮਹਾ ਭਿਆਨ ਨਾਨਕ ਪਾਰੇ ਉਤਾਰ। ਆਏ ਪ੍ਰਭ ਸਰਣਾਗਤੇ ਕਿਰਪਾ ਨਿਧ ਦਇਆ ਏਕ ਅਖਰ ਹਰ ਮਨ ਬਸਤ ਨਾਨਕ ਹੋ ਬਨਿਹਾਲ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ ਜੋ ਸ਼ਰਧਾ ਕਰ ਸੇਵਦੇ ਵਾਹਿਗੁਰੂ ਪਾਰੇ ਉਤਾਰ। ਜੋ ਸ਼ਰਧਾ ਕਰ ਸੇਵ ਦੇ ਵਾਹਿਗੁਰੂ ਪਾਰੇ ਉਤਾਰਨ ਹਾਰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਸਾਹਿਬ ਜੀ ਦੇ ਚਰਨ
ਸਤ ਸ੍ਰੀ ਅਕਾਲ ਚੜ੍ਹਦੀ ਕਲਾ ਤੇਰੇ ਭਾਣੇ ਸੁਰ ਬਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ।